जस्ट टीवी देख रहे हो तुम, मैं केपी सिंह तुहाड़ा स्वागत करता। अज तो ठीक 26 साल पहला एक विवादित ढांचे का जिक्र होया सीगा, किसी ने उसनू मंदिर कहा, किसी ने उसनू मस्जिद कहा, तो अज तक विवाद चल रहा है। 26 साल हो गए इस मुद्दे पर राजनीति की जा रही है। कोई कहता मंदिर बनाओ तो कोई कहता मंदिर की जगह नहीं मस्जिद बनाओ, यहोजे सवाल कई पूछे जा रहे हैं। यह मामला कोर्ट के बच्चे बावजूद इसते सियासत की जा रही है, तो विवादित बयान भी दिता जा रहा है क्योंकि विवादित ढांचा है। 6 दिसंबर 26 साल असी को सवाल पूछा गए, मंदिर सिर्फ मुद्दा क्यों? वैसे तो इस मुद्दे पर बयानबाजियां बहुत हुई तो होंदिया भी रहनगियां, पता नहीं कदों तक होंदे रहेंगे सानू नहीं पता गा। मामला अज नाल जुड़िया होया तो अज कि बयानबाजी हुई तो कितों कितों बयान आया धर्म तो सियासत तक, पहला सुन लिए। जिन बाबर मजबूत था, शक्तिशाली था, उसने सदियों से बना हुआ राम मंदिर गिराकर वहां पर मस्जिद बना दी। जिस दिन हिंदू शक्तिशाली हुए, जिस दिन राम भक्त शक्तिशाली हुए, उन्होंने वो ढांचा गिरा दिया। और शक्तिशाली हो जाएंगे तो उस दिन राम मंदिर भी वहां पर बन जाएगा। मैं समझता हूं काला दिवस मनाने वालों को प्रायश्चित करना चाहिए कि 1947 में बंटवारा किसने किया था। आज मेरे हजारों मंदिर वहां तोड़ दिए गए। हमारी संख्या जो हिंदू समाज थे, एक मीडिया ने कहा 22 से 1 हो गए, यहां 3 से 30 हो गए। तुम मुझे 3 भी नहीं दे सकते, प्रभु श्री राम भी नहीं दे सकते। इसलिए देश के 100 करोड़ हिंदू अब प्रभु श्री राम के सामर्थ्य के साथ आगे बढ़े। चुनाव लगभग आ गया है, भारतीय जनता पार्टी मंदिर को मुद्दा बना रही। हम तो कहना चाहते हैं कि मंदिर मस्जिद बनाना पॉलिटिकल पार्टी का काम नहीं है। चुनाव आया है तब इस तरह के मुद्दा को उठाने का मतलब है कि जनता के सवालों पर से उनका ध्यान हटाना और चुनाव में कुछ दूसरे आधार पर लोगों को गोलबंद करके वोट लेना। इस रवैया से हमारी पार्टी पूरे तौर पे एतराज व्यक्त करती है और हम उनको कहना चाहते हैं कि ऐसे कार्यों को बंद करें। मोहल्लों में कुरान खाने होती है, यौम दम के रूप में हम लोग बनाते हैं। इसके आगे हम लोग कोई कार्यक्रम हमारे यहाँ ऐसा नहीं है कि जिससे किसी को माहौल खराब करने का हम कोई काम ऐसा नहीं करते। हम ये तो चाहते हैं कि जो मामला सुप्रीम कोर्ट में है और कोर्ट से हट के कोई काम हम लोग नहीं करते। 26वां वर्ष चल रहा 6 दिसंबर और इसमें जिस प्रकार से कोई गम दिवस मनाए, कोई शौर्य दिवस मनाए, यह दोनों की आवश्यकता नहीं है। बल्कि चाहिए था कि संभावना की और सद्भावना की दिवस मनावें कि हम लोग दोनों प्रकार के ऐसी कोई घटना न बीच में हो कि हिंदू और मुसलमान के बीच में कोई दरार पैदा हो। ऐसा एक रास्ता निकालना चाहिए हिंदू मुसलमान को। अब वो 100 दिवस मना करके मुसलमानों को क्रोधित करें, मतलब और गम दिवस मना करके करें, तो दोनों दिवस मनाना गलत है। आरएसएस एवं भाजपा से संबंधित संगठनों के द्वारा 1992 की जैसी स्थिति पैदा कर समाज में विभाजन एवं संप्रदाय की स्थिति पैदा करने की कोशिश की जा रही है। इसलिए मैं अत्यंत आहत होकर आज 6 दिसंबर 2018 को भाजपा के प्राथमिक सदस्यता से इस्तीफा दे रही हूँ। सवाल एक पूछांगे, वड़ा सवाल असं ये पूछांगे, राम मंदिर से सियासत करने वाले कानून ते संविधान कितना याद है? इस सवाल ते बहस करांगे। पैनल साडा मौजूद हैगा स्टूडियो दे विच, उन्हां तुहाडा तारुफ करा रहे हैं। हरचन सिंह बाठ सीनियर वकील तौर पर साडा मौजूद रहणगे, बाठ सर तुहाडा बहुत स्वागत है। मुहम्मद खालिद पोलीटिकल एनालिस्ट तौर पर साडा मौजूद रहणगे, ये सियासी जानकार ने, मुहम्मद खालिद तुहाडा बहुत स्वागत है। रंजीता मेहता कांग्रेस तो ने, रंजीता मेहता तुहाडा बहुत स्वागत है। डॉक्टर मेचर ए पी एस सनवरिया भारतीय जनता पार्टी तो है, सनवरिया सर तुहाडा बहुत स्वागत है। गोविंदर मित्तल आम आदमी पार्टी तुहाडा बहुत स्वागत है। तो विजय भारद्वाज अंतरराष्ट्रीय हिंदू परिषद, इन्होंने हजे पहुंचना, जो पहुंच जाएंगे स्वागत भी कर देवे। सब तो पहला सवाल सनवरिया साहब तुहानू बनता, सनवरिया साहब तुसीं इस मुद्दे ते सियासत क्यों करते पे? के पी जी, मैं रिपीटिशन वास्ते कहांगा कि
ਜਿਹੜਾ ਰਾਮ ਮੁੱਦਾ ਜਿਹਨੂੰ ਤੁਸੀਂ ਮੁੱਦਾ ਕਹਿੰਦੇ ਹੋ ਉਹ ਕੋਈ ਮੁੱਦਾ ਨਹੀਂ ਹੈ, ਇਹ ਤਾਂ ਹਜ਼ਾਰੋਂ ਹਿੰਦੂਆਂ ਦੇ ਹਜ਼ਾਰੋਂ ਕਰੋੜ ਹਿੰਦੂਆਂ ਦੀ ਆਸਥਾ ਦਾ ਮਾਮਲਾ ਹੈ। ਮੈਂ ਆਪ ਜੀ ਦਾ ਧਿਆਨ ਲੈ ਜਾਣਾ ਚਾਹੁੰਦਾ 1951 ਦੇ ਵਿੱਚ ਜਦੋਂ ਭਾਰਤ ਵਰਸ਼ ਦੇ ਪਹਿਲੇ ਰਾਸ਼ਟਰਪਤੀ ਡਾਕਟਰ ਰਾਜਿੰਦਰ ਪ੍ਰਸਾਦ ਜੀ ਦਾ ਲੈਕਚਰ ਜੋ ਭਾਸ਼ਣ ਦਿੱਤਾ ਸੀ ਉਹਨਾਂ ਨੇ, ਜਦੋਂ ਸੋਮਨਾਥ ਮੰਦਿਰ ਦਾ ਜੀਰਨ ਉਧਾਰ ਕੀਤਾ ਸੀ। ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਸੰਸਥਾ ਨੇ ਸੋਮਨਾਥ ਮੰਦਿਰ ਦੀ ਮੈਂ ਗੱਲ ਕਰਾਂ ਤਾਂ ਉੱਥੇ ਜਿਹੜਾ ਹੈ ਉਹ ਸ਼ਕਤੀ ਪੀਠ 12 ਸ਼ਕਤੀ ਪੀਠਾਂ 'ਤੇ ਇੱਕ ਸੀ, ਉਹਦਾ ਜੀਰਨ ਉਧਾਰ ਕਰਨਾ ਬਹੁਤ ਜ਼ਰੂਰੀ ਸੀ। ਸਰਕਾਰ ਉਸ ਵਕਤ ਅਗੇਂਸਟ ਸੀ ਉਹਦੇ ਵਿੱਚ, ਬਟ ਫਿਰ ਵੀ ਉਹਦਾ ਜੀਰਨ ਉਧਾਰ ਹੋਇਆ। ਮੈਂ ਮੌਜੂਦਾ ਸਿਆਸਤ 'ਤੇ ਆਉਣਾ ਚਾਹੂੰਗਾ, ਮੈਂ ਉਸੇ 'ਤੇ ਆ ਰਿਹਾ। ਤੁਸੀਂ ਇਤਿਹਾਸ ਫਰੋੜ ਰਹੇ ਹੋ ਅਤੇ ਮੈਂ ਇਤਿਹਾਸ ਫਰੋੜ ਰਿਹਾ ਅਤੇ 26 ਸਾਲਾਂ ਵਿੱਚ ਤੁਹਾਡੀ ਸਰਕਾਰ ਕਿਵੇਂ ਸਰ ਰਹੀ ਹੈ? ਮੈਂ ਉਸੇ 'ਤੇ, ਤੁਸੀਂ ਕਹਿੰਦੇ ਹੋ ਕਿ ਮੁੱਦਾ ਤੁਸੀਂ ਕਹਿ ਰਹੇ ਹੋ, ਤੁਸੀਂ ਇਹਨੂੰ ਕੀ ਸਮਝਦੇ ਹੋ ਫਿਰ? ਨਾ ਮੈਂ ਤੁਸੀਂ ਕੀ ਸਮਝਿਆ? ਨਾ ਮੈਂ ਤਾਂ ਅਸੀਂ ਤਾਂ ਚਾਹੁੰਦੇ ਹਾਂ ਕਿ ਮੰਦਿਰ ਬਣਨਾ ਚਾਹੀਦਾ। ਕਿੰਨੇ ਸਾਲ ਤੁਹਾਡੀ ਸਰਕਾਰ ਰਹੀ ਮੈਨੂੰ ਦੱਸੋ। ਸਰਕਾਰ ਇੱਥੇ ਸਰਕਾਰ ਕੀ 4.5 ਹੋਣ ਹੋ ਗਏ, 6 ਸਾਲ ਪਹਿਲਾਂ ਤੁਸੀਂ ਰਹੇ, ਕੋਈ ਵੀ ਗੱਲੋ, ਪਹਿਲੇ 60 ਸਾਲ ਵੀ ਤਾਂ ਹੋ ਗਏ, ਵਿੱਚ ਵਿੱਚ ਰੋੜਾ ਅਟਕਾਉਣ ਵਾਲੇ ਵੀ ਤਾਂ ਬਹੁਤ ਮਿਲਦੇ ਨੇ। ਇਸ ਜਿਹੜਾ ਕੇਸ ਸੁਪਰੀਮ ਕੋਰਟ ਵਿੱਚ ਜਾਂਦਾ ਉੱਥੇ ਸਰਕਾਰ ਕਹਿੰਦੀ ਹੈ ਕਿ 2019 ਅਸੀਂ ਨਹੀਂ ਜੋੜਦੇ ਇਲੈਕਸ਼ਨ। ਤੁਹਾਡੇ ਲੀਡਰ ਬਿਆਨ ਕੀ ਦਿੰਦੇ ਪਏ ਆ? ਅਨਿਲ ਵਿਜ ਸਾਹਿਬ ਬਿਆਨ ਕੀ ਦਿੰਦੇ ਪਏ ਆ? ਅਨਿਲ ਵਿਜ ਕੀ ਬਿਆਨ ਦਿੰਦੇ ਪਏ? ਤੁਹਾਡੇ ਲੀਡਰ ਬਿਆਨ ਕੀ ਦਿੰਦੇ ਪਏ? ਉਹ ਆਪਣੀ ਆਸਥਾ ਦੀ ਗੱਲ ਕਰਦੇ ਨੇ, ਮੈਂ ਤਾਂ ਵਕੀਲ ਦੀ ਗੱਲ ਕਰ ਰਿਹਾ। ਉਹ ਕਹਿੰਦਾ ਸਿੱਧਾ ਹੀ ਹਾਈ ਕੋਰਟ ਸੁਪਰੀਮ ਕੋਰਟ ਨੂੰ ਕਹਿੰਦਾ ਕਿ ਜੀ ਇਹ ਇਲੈਕਸ਼ਨ ਨਾਲ ਮੁੱਦਾ ਜਨ ਜੋੜ ਕੇ 2019 ਤੇ ਲੈ ਕੇ ਚਲੇ ਜਾਓ। ਠੀਕ ਹੈ ਰਜਿਤਾ ਮਹਿਤਾ, ਤੁਸੀਂ ਵਾਰ ਵਾਰ ਇੱਕੋ ਗੱਲ ਕਹਿੰਦੇ ਹੋ ਕਿ ਰਾਮ ਮੰਦਰ 'ਤੇ ਭਾਰਤੀ ਜਨਤਾ ਪਾਰਟੀ ਸਿਆਸਤ ਕਰਦੀ ਹੈ, ਕੇਂਦਰ ਸਰਕਾਰ ਸਿਆਸਤ ਕਰਦੀ ਹੈ, ਵੋਟਾਂ ਦੀ ਰਾਜਨੀਤੀ ਇਹਨਾਂ ਨੇ ਬਣਾਈ ਹੋਈ ਹੈ, ਜੋ ਇਹਨਾਂ ਨੇ ਲਾਈਨ ਖਿੱਚੀ ਹੈ, ਤੁਸੀਂ ਤਾਂ ਉਸ ਲਾਈਨ 'ਚ ਤੁਰਦੇ ਪਏ ਹੋ। ਦੇਖੋ ਕੇਪੀ ਸਿੰਘ ਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਇਤਫਾਕ ਨਹੀਂ ਰੱਖਦੀ। ਤੁਸੀਂ ਕਹਿੰਦੇ ਹੋ ਉਸੀ ਲਾਈਨ 'ਤੇ ਚੱਲਦੇ ਪਏ ਹਾਂ, ਤੁਸੀਂ ਦੇਖੋ ਕਿ ਪੂਰੇ ਦੇਸ਼ ਦਾ ਮਾਹੌਲ ਸਿਰਫ ਸੰਪਰਦਾਇਕ ਦੰਗੇ ਫੈਲਾ ਕੇ ਇਹ ਪਾਰਟੀ ਕਿੱਥੋਂ ਤੋਂ ਕਿੱਥੇ ਲੈ ਜਾਂਦੀ ਹੈ। ਜਦੋਂ ਵੀ ਚੁਣਾਵ ਆਉਂਦੇ ਨੇ ਇਹਨਾਂ ਨੂੰ ਰਾਮ ਮੰਦਿਰ ਯਾਦ ਆ ਜਾਂਦਾ, ਜਦੋਂ ਚੁਣਾਵ ਖਤਮ ਹੁੰਦੇ ਨੇ ਤਾਂ 4.5 ਸਾਲ ਆਪਾਂ ਰਾਮ ਮੰਦਿਰ ਭੁੱਲ ਜਾਂਦੇ ਹਾਂ। ਸੁਪਰੀਮ ਕੋਰਟ ਦੇ ਆਦੇਸ਼ਾਂ ਦੰਗੇ ਤੁਸੀਂ ਨਹੀਂ ਕੀਤੇ? ਕਿਹੜੇ ਦੰਗੇ ਕੀਤੇ? ਤਿਰਕੂ ਦੰਗੇ ਤੁਸੀਂ ਨਹੀਂ ਕੀਤੇ? ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਵੋ, ਰਾਮ ਮੰਦਿਰ ਨੂੰ ਲੈ ਕੇ ਜਦੋਂ ਉੱਥੇ ਦੇ ਉਸ ਸਮੇਂ ਤਤਕਾਲ CM ਸੀਗੇ ਉਹ ਇਹ ਕਹਿ ਦਨ ਕਿ ਕਾਰ ਸੇਵਕਾਂ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਏਗੀ, ਸੈਂਟਰ ਤੋਂ 192 ਬਟਾਲਣਾਂ ਭੇਜੀ ਗਈਆਂ, 12,000 ਬੰਦੇ ਭੇਜੇ ਗਏ, ਉਹਨਾਂ ਨੂੰ ਮਾਤਰ 5 ਕਿਲੋਮੀਟਰ ਦੂਰ ਫੈਜ਼ਾਬਾਦ ਦੇ ਵਿੱਚ ਰੋਕਿਆ ਗਿਆ, ਉਹਨਾਂ ਨੂੰ ਨਹੀਂ ਬੁਲਾਇਆ ਗਿਆ, ਉਹਨਾਂ ਦਾ ਯੂਜ਼ ਨਹੀਂ ਕੀਤਾ ਗਿਆ। ਅੱਜ ਤੱਕ ਇਹ ਦੱਸ ਦਿਓ ਕਿ ਕਿਆ ਇਹ ਕੋਠਾਰੀ ਭਰਾਵਾਂ ਤੋਂ ਮਾਫ਼ੀ ਮੰਗਣਗੇ ਜਿਨ੍ਹਾਂ ਨੇ ਆਪਣੇ ਦੋਨੋਂ ਬੱਚੇ 24 ਸਾਲ ਦੇ 26 ਸਾਲ ਦੀ ਉਮਰ ਵਿੱਚ ਖੋਏ? ਕਿਆ ਇਹ ਪਰਿਵਾਰਾਂ ਤੋਂ ਮਾਫ਼ੀ ਮੰਗਣਗੇ ਜਿਨ੍ਹਾਂ ਦੀ ਆੜ 'ਚ ਇਹਨਾਂ ਨੇ ਇਹ ਕਹਿ ਕੇ ਕਿ ਅਸੀਂ ਰਾਮ ਮੰਦਿਰ ਬਣਾਵਾਂਗੇ, 26 ਸਾਲ ਬਿਤਾਤੇ ਤਾਂ ਰਾਮ ਮੰਦਿਰ ਹਾਲੇ ਤੱਕ ਨਹੀਂ ਬਣਾਇਆ? ਮੈਨੂੰ ਇਹ ਅੱਜ ਇਸ ਗੱਲ ਦਾ ਜਵਾਬ ਦੇਣ ਕਿ ਇਹ ਰਾਜਨੀਤੀ ਹੋਰ ਕਿੰਨੇ ਸਾਲ ਚੱਲੇਗੀ। ਜਦੋਂ ਇਹਨਾਂ ਦੀ ਪਿਛਲੀ ਵਾਰ 2014 'ਚ ਸਰਕਾਰ ਆਉਣੀ ਸੀ ਤਾਂ ਮੋਦੀ ਸਾਹਿਬ ਨੇ ਕੀ ਕਿਹਾ ਸੀ? ਸਾਨੂੰ ਬਹੁਮਤ ਦੀ ਸਰਕਾਰ ਦੇ ਦਿਓ, ਅਸੀਂ ਕਾਨੂੰਨ ਲਿਆਵਾਂਗੇ ਅਤੇ ਰਾਮ ਮੰਦਿਰ ਬਣਾਵਾਂਗੇ। 4.5 ਸਾਲ ਹੋ ਗਏ ਤਾਂ ਹੁਣ ਫਿਰ ਚੁਣਾਵ ਦੇ ਚੋਣਾਂ ਸਿਰ 'ਤੇ ਆਉਂਦੀਆਂ ਨੇ, ਇਹਨਾਂ ਨੂੰ ਰਾਮ ਮੰਦਿਰ ਆ ਜਾਂਦਾ ਹੈ, ਰਾਮ ਮੰਦਿਰ ਵਹੀਂ ਬਣਾਏਂਗੇ, ਪਰ ਤਾਰੀਖ ਕਭੀ ਨਹੀਂ ਬਤਾਏਂਗੇ, ਸੰਪਰਦਾਇਕ ਦੰਗੇ ਭੜਕਾਏਂਗੇ ਔਰ ਜੁਮਲੇਬਾਜ਼ੀ ਸੇ ਭਾਸ਼ਣੋਂ ਸੇ ਲੋਗੋਂ ਕੇ ਕਾਨੋਂ ਕੋ ਪਕਾਏਂਗੇ। ਰੰਜਿਤਾ ਮਹਿਤਾ, ਤੁਸੀਂ ਚਾਹੁੰਦੇ ਹੋ ਕਿ ਰਾਮ ਮੰਦਿਰ ਬਣੇ ਉੱਥੇ? ਬਿਲਕੁਲ, ਅੱਜ ਕੱਲ੍ਹ ਦੱਸੋ, ਰਾਜੀਵ ਗਾਂਧੀ ਜੀ ਨੇ ਤਾਂ ਦੁਆਰ ਵੀ ਖਲੋਤੇ ਸੀ ਜਨਾਬ, ਅਸੀਂ ਚਾਹੁੰਦੇ ਸੀ ਕਿਉਂ ਨਹੀਂ ਬਣੇ ਰਾਮ ਮੰਦਿਰ? ਤੁਸੀਂ ਚਾਹੁੰਦੇ ਹੋ ਰਾਮ ਮੰਦਿਰ ਬਣੇ? ਅਸੀਂ ਲੋਕਾਂ ਦੀ ਭਾਵਨਾਵਾਂ ਨੂੰ ਆਹ ਕਰਕੇ, ਲੋਕਾਂ ਦੇ ਦੰਗੇ ਫਲਾ ਕੇ, ਮੁਸਲਮਾਨਾਂ ਨੂੰ ਇਹ ਜਿਤਾ ਕੇ ਕਿ ਤੁਸੀਂ ਇੱਥੇ ਗੈਰ ਹਿੰਦੁਸਤਾਨੀ ਉੱਥੇ ਰਹਿ ਰਹੇ ਹੋ, ਅਸੀਂ ਇਹ ਕੰਮ ਨਹੀਂ ਕਰਨਾ ਚਾਹੁੰਦੇ। ਜੋ ਪਿਆਰ ਜੋ ਮੁਹੱਬਤ ਲੋਕਾਂ ਦੇ ਦਿਲਾਂ 'ਚ ਸੀ ਅਸੀਂ ਉਹ ਬਰਕਰਾਰ ਰੱਖਣਾ ਚਾਹੁੰਦੇ ਹਾਂ। ਮੰਦਿਰ ਬਣੇ, ਬਿਲਕੁਲ ਬਣੇ, ਪਰ ਲੋਕਾਂ ਦੀ ਜਾਨਾਂ ਦੇ ਸੁਗਾਤ ਦੇ ਉੱਪਰ ਨਾ ਬਣੇ। ਗਵਿੰਦਰ ਮਿੱਤਲ, ਤੁਸੀਂ ਚਾਹੁੰਦੇ ਮੰਦਿਰ ਬਣੇ ਉੱਥੇ? ਦੇਖੋ ਕੇਪੀ ਸਿੰਘ, ਗੱਲ ਇਹ ਆ ਕਿ ਜਿਹੜਾ ਇਹ ਇਸ਼ੂ ਚੱਲ ਰਿਹਾ ਇਹ ਅੱਜ ਤੋਂ ਨਹੀਂ ਚੱਲ ਰਿਹਾ, ਪਿੱਛੇ ਤੋਂ ਚੱਲ ਰਿਹਾ। ਜਿੱਦਾਂ ਮੈਡਮ ਦੱਸ ਰਹੇ ਨੇ, ਸਭ ਤੋਂ ਪਹਿਲਾਂ ਰਾਜੀਵ ਗਾਂਧੀ ਸੀ ਜਿਨ੍ਹਾਂ ਨੇ ਉੱਥੇ ਜਿਹੜੇ ਇੰਦਰਾ ਗਾਂਧੀ ਟਾਈਮ ਦੇ ਵਿੱਚ ਮਸਜਿਦ ਜਿਹੜੇ ਦੁਆਰ ਖੁਲਵਾਏ ਸੀਗੇ। ਅੱਜ ਸਵਾਲ ਮੰਦਿਰ ਮਸਜਿਦ ਦਾ ਨਹੀਂ, ਅੱਜ ਸਾਡਾ ਜਿਹੜਾ ਅਸੀਂ ਜਿਹੜੀ ਸਾਡੀ ਆਮ ਆਦਮੀ ਪਾਰਟੀ ਜੋ ਚਾਹੁੰਦੀ ਆ। ਦੇਖੋ ਇਹ ਮੁੱਦੇ ਕਿਉਂ ਇਲੈਕਸ਼ਨ ਦੇ ਟਾਈਮ 'ਚ ਜਾਂ ਮਤਲਬ ਮੈਨੀਫੈਸਟੋ ਦੇ ਵਿੱਚ ਵੀ ਇਹ BJP ਦੇ ਜਿਹੜੇ 3 ਮੇਨ ਮੁੱਦੇ ਸੀ ਕੀ ਸੀਗੇ? ਰਾਮ ਮੰਦਿਰ, ਧਾਰਾ 370 ਦਾ ਖਾਤਮਾ ਅਤੇ ਯੂਨੀਫਾਰਮ ਸਿਵਲ ਕੋਡ। ਅੱਜ 3 ਜਿਹੜੇ ਮੁੱਦੇ ਨੇ BJP ਉਹਨਾਂ ਦਾ ਯੂਜ਼ ਕਰਦੀ ਆ ਇਲੈਕਸ਼ਨ ਦੇ ਟਾਈਮ ਦੇ ਆ ਕੇ। BJP PDP ਨਾਲ ਸਰਕਾਰ ਬਣਾ ਕੇ J&K ਦੇ ਵਿੱਚ 2 ਸਾਲ ਸਰਕਾਰ ਚਲਾਈ ਹੈ, 370 ਧਾਰਾ ਖਤਮ ਕਰਨ ਦੀ ਗੱਲ ਤੱਕ ਨਹੀਂ ਕੀਤੀ BJP ਨੇ। BJP ਪਹਿਲਾਂ ਵਾਜਪਾਈ ਦੇ ਟਾਈਮ 'ਚ ਸਰਕਾਰ ਰਹੀ, ਸੈਂਟਰ ਦੇ ਵਿੱਚ ਹੁਣ ਵੀ ਸੈਂਟਰ 'ਚ 5 ਸਾਲ ਪੂਰੇ ਕਰਨ ਜਾ ਰਹੀ ਆ। ਯੂਨੀਫਾਰਮ ਸਿਵਲ ਕੋਡ ਦੀ ਗੱਲ ਤੱਕ ਨਹੀਂ ਕੀਤੀ BJP ਨੇ। ਰਾਮ ਮੰਦਿਰ ਦਾ ਜਿੰਨ ਜਿਹੜਾ ਹੈਗਾ ਹੁਣ ਫਿਰ ਇਹਨਾਂ ਨੇ ਇਲੈਕਸ਼ਨ ਦੇ ਟਾਈਮ 'ਚ ਕੱਢ ਲਿਆ। ਲੋਕਾਂ ਨੂੰ ਕੀ ਚਾਹੀਦਾ? ਲੋਕ ਦੇਖੋ, ਭਾਰਤ ਦੀ ਜਨਤਾ ਜਿਹੜੀ ਹੈਗੀ ਆ ਉਹ ਪਿੱਛੇ ਲੱਗ ਜਾਂਦੀ ਆ, ਕਿਉਂਕਿ ਅੱਜ ਲੋਕਾਂ ਨੂੰ ਸਿੱਖਿਆ ਦੀ ਲੋੜ ਆ। ਅਸੀਂ ਇਹ ਗੱਲ 'ਚ ਅਸੀਂ ਇਹ ਚਾਹ ਰਹੇ ਹਾਂ ਕਿ ਜੇ ਰਾਮ ਰਹੀਮ ਚੈਰੀਟੇਬਲ ਟਰੱਸਟ ਬਣਾ ਕੇ ਉੱਥੇ ਐਜੂਕੇਸ਼ਨਲ ਹੱਬ ਬਣਾਈ ਜਾਵੇ, ਉੱਥੇ ਕੋਈ ਵੱਡੀ ਯੂਨੀਵਰਸਿਟੀ ਬਣਾਈ ਜਾਵੇ। ਰਾਮ ਨਾ ਤਾਂ ਉੱਥੇ ਮੰਦਿਰ ਦੀ ਲੋੜ ਆ, ਨਾ ਉੱਥੇ ਮਸਜਿਦ ਦੀ ਲੋੜ ਆ। ਉਹ ਯੂਨੀਵਰਸਿਟੀ ਦੇ ਵਿੱਚੋਂ ਸਾਰੇ ਧਰਮਾਂ ਦੇ ਸਾਰੇ ਜਾਤਾਂ ਦੇ ਬੱਚੇ ਪੜ੍ਹ ਕੇ ਨਿਕਲਣ,
ਕਿਸੇ ਵੀ ਧੱਕੇ ਨਾਲ ਤੋੜ ਕੇ ਗਰਾਏਗੀ ਮਸਜਿਦ ਦੇ ਵਿੱਚ ਜਿਹੜਾ ਮੰਦਰ ਬਣੂਗਾ ਉੱਥੇ ਮੇਰਾ ਰਾਮ ਨਹੀਂ ਰਹਿ ਸਕਦਾ। ਹਿੰਦੂ ਧਰਮ ਜਿਹੜਾ ਹੈਗਾ ਸਰਵ ਵਿਆਪੀ ਆ, ਵਿਸ਼ਵ ਦਾ ਕਲਿਆਣ ਅਸੀਂ ਮੰਨਦੇ ਹਾਂ, ਅਸੀਂ ਜਦੋਂ ਆਪਣੀ ਆਰਤੀ ਕਰਦੇ ਹਾਂ ਉਹਦੇ ਵਿੱਚ ਵੀ ਅਸੀਂ ਕਹਿਣਾ ਕਿ ਵਿਸ਼ਵ ਦਾ ਕਲਿਆਣ ਹੋ, ਅਸੀਂ ਕਦੇ ਵੀ ਨਹੀਂ ਧੱਕੇ ਨਾਲ। ਅੱਜ ਦੇਖੋ ਜਿਹੜਾ ਜਿਹੜੀ ਬਾਬਾ ਤੁਹਾਡੇ ਸਾਹਿਬ ਨਾਲ ਉਸ ਜਗ੍ਹਾ ਤੇ ਯੂਨੀਵਰਸਿਟੀ ਬਣਨੀ, ਯੂਨੀਵਰਸਿਟੀ ਐਜੂਕੇਸ਼ਨ ਹੱਬ ਬਣਨੀ ਚਾਹੀਦੀ ਆ, ਜਿਹੜਾ ਅਯੁੱਧਿਆ ਨੂੰ ਡਿਵੈਲਪ ਕਰਨਾ ਚਾਹੀਦਾ ਐਜੂਕੇਸ਼ਨ ਹੱਬ ਦੇ ਤੌਰ ਤੇ, ਜਿਵੇਂ ਬਨਾਰਸ ਦੇ ਵਿੱਚ ਯੂਨੀਵਰਸਿਟੀ ਬਣੀ ਹੋਈ ਆ, ਇਦਾਂ ਹੀ ਇੱਕ ਅਯੁੱਧਿਆ ਦੇ ਵਿੱਚ ਯੂਨੀਵਰਸਿਟੀ ਬਣੀ। ਇੱਕ ਛੋਟਾ ਜਿਹਾ ਵਕਫਾ ਲੈਣੇ ਵਕਤ ਤੋਂ ਵਾਪਸ ਆਵਾਂਗੇ। ਰਾਮ ਤੇ ਰਾਜਨੀਤੀ ਹੋ ਰਹੀ ਆ ਤੇ ਇਸ ਰਾਜਨੀਤੀ ਵਿਚਾਲੇ ਰੇੜਕਾ ਜਿਹੜਾ ਬਹੁਤ ਵੱਡਾ ਹੈਗਾ। ਹੁਣ ਸਿਆਸਤ ਤਾਂ ਇੱਕ ਦੂਜੇ ਨੂੰ ਟੋਰ ਰਹੀ ਹੈਗੀ ਆ ਕਿ ਆਰਡੀਨੈਂਸ ਲਿਆਉਣਾ ਚਾਹੀਦਾ ਕਿ ਨਹੀਂ ਲਿਆਉਣਾ ਚਾਹੀਦਾ ਗਾ, ਤੇ ਰਾਮ ਦੀ ਮੂਰਤੀ ਕਿੰਨੇ ਫੁੱਟ ਉੱਚੀ ਹੋਣੀ ਚਾਹੀਦੀ ਹੈ, ਸਿਆਸਤ ਇਸ 'ਤੇ ਵੀ ਹੋ ਰਹੀ ਹੈ। ਮੂਰਤੀ ਮੰਦਰਾਂ ਦੇ ਵਿੱਚ ਅਸੀਂ ਕਿਉਂ ਫਸੇ ਹੋਏ ਹਾਂ, ਸਵਾਲ ਬਹੁਤ ਮਹੱਤਵਪੂਰਨ ਹੈ। ਇੱਕ ਪਾਸੇ ਅਸੀਂ ਮੰਗਲ 'ਤੇ ਜਾਣ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਅਸੀਂ ਮੰਦਰ ਮਸਜਿਦ ਦੀ ਗੱਲ ਕਰਦੇ ਹੈਗੇ ਹਾਂ। ਇਹ ਮੰਦਰ ਮਸਜਿਦ ਅਤੇ ਰਾਜਨੀਤੀ ਕਿੰਨੀ ਜ਼ਰੂਰੀ ਹੈਗੀ ਆ ਅਤੇ ਇਸ ਨੂੰ ਮੁੱਦਾ ਕਿਉਂ ਸਮਝਿਆ ਜਾ ਰਿਹਾ ਹੈਗਾ, ਸਵਾਲ ਇਹ ਬੜਾ ਮਹੱਤਵਪੂਰਨ ਹੈਗਾ। ਕਿਉਂਕਿ ਜੇ ਸਿਰਫ ਮੁੱਦਾ ਸਮਝਣਾ ਤਾਂ ਉਹ ਮੁੱਦਾ ਸਿਰਫ ਸਿਆਸੀ ਹੈਗਾ, ਸਵਾਲ ਬਹੁਤ ਮਹੱਤਵਪੂਰਨ। ਫਿਰ ਤੋਂ ਵਾਪਸ ਆ ਰਹੇ ਹਾਂ। ਰਾਮ ਮੰਦਰ 'ਤੇ ਸਿਆਸਤ ਕਰਨ ਵਾਲਿਆਂ ਨੂੰ ਕਾਨੂੰਨ ਅਤੇ ਸੰਵਿਧਾਨ ਕਿੰਨਾ ਯਾਦ ਹੈ? ਅਹਿਮਦ ਖਾਲੀ ਸਾਹਿਬ ਜੀ, ਅਹਿਮਦ ਖਾਲੀ ਸਾਹਿਬ, ਜਿਸ ਤਰੀਕੇ ਨਾਲ ਸਿਆਸਤ ਹੋ ਰਹੀ ਹੈ, ਜਿਹੜਾ ਬਿਆਨ ਅਨਿਲ ਵਿਜ ਸਾਹਿਬ ਦੇ ਰਹੇ ਆ, ਇਸ ਤੋਂ ਪਹਿਲਾਂ ਵੀ ਅਸੀਂ ਕਈ ਇਹੋ ਜਿਹੇ ਬਿਆਨ ਆਏ ਹੈਗੇ ਆ, ਰਾਮ ਭਗਤ ਵਧੇਰੇ ਤਾਕਤਵਰ ਹੋਣਗੇ ਤਾਂ ਬਣਾਉਣਗੇ ਰਾਮ ਮੰਦਰ, ਇਹੋ ਜਿਹੇ ਬਿਆਨਾਂ ਦਾ ਮਤਲਬ ਤਾਂ ਇਹੀ ਹੈ ਕਿ ਸੰਵਿਧਾਨ ਅਤੇ ਜਿਹੜਾ ਸਾਡਾ ਕਾਨੂੰਨ ਕਹਿੰਦਾ ਹੈਗਾ ਉਸ ਨੂੰ ਅਸੀਂ ਜ਼ਿਆਦਾ ਤਵੱਜੋ ਨਹੀਂ ਦਿੰਦੇ, ਸਾਨੂੰ ਤੁਹਾਡੀ ਸਿਆਸਤ ਚਮਕਾਉਣੀ ਹੈ। ਦੇਖੋ ਇੱਦਾਂ ਕਿ ਜਿਹੜਾ ਅਨਿਲ ਵਿਜ ਦਾ ਬਿਆਨ ਹੈ ਉਹਦੇ ਵਿੱਚ ਦੋ ਪਹਿਲੀ ਚੀਜ਼ ਇਹ ਹੈਗੀ ਹੈ ਕਿ ਜਦੋਂ ਬਾਬਰ ਤਾਕਤਵਰ ਸੀਗਾ ਉਹਨੇ ਬਣਾਇਆ, ਪਹਿਲੀ ਤਾਂ ਗੱਲ ਇਹ ਵੀ ਬਾਬਰ ਕਦੇ ਉੱਥੇ ਗਿਆ ਹੀ ਨਹੀਂ, ਬਾਬਰ ਕਦੇ ਅਯੁੱਧਿਆ ਨਹੀਂ ਗਿਆ। 1528 ਦੇ ਵਿੱਚ ਜਦ ਮਸਜਿਦ ਬਣੀ ਆ ਉੱਥੇ ਬਾਬਰ ਨਹੀਂ ਸੀਗਾ, ਨਾ ਉਹ ਕਦੇ ਉੱਥੇ ਗਿਆ। ਪਾਵ ਜਿਹੜੀ ਉਸ ਵੇਲੇ ਦੀ ਪਾਵਰ ਹੈ ਉਹਨੂੰ ਤੁਸੀਂ ਅੱਜ ਦੀ ਪਾਵਰ ਨਾਲ ਕੰਪੇਅਰ ਨਹੀਂ ਕਰ ਸਕਦੇ। ਅੱਜ ਸਾਡੇ ਕੋਲ ਡੈਮੋਕ੍ਰੇਸੀ ਹੈ, ਰੂਲ ਆਫ ਲਾਅ ਹੈ, ਕਾਂਸਟੀਟਿਊਸ਼ਨ ਹੈ, ਕੋਰਟਸ ਹੈ, ਉਸ ਵੇਲੇ ਇਹ ਸਭ ਚੀਜ਼ ਨਹੀਂ ਸੀਗੀ। ਅੱਜ ਦੀ ਸਥਿਤੀ ਨੂੰ ਤੁਸੀਂ ਉਸ ਵੇਲੇ ਦੀ ਜਿਹੜੀ ਹੈਗੀ ਹੈ ਐਨਕ ਤੇ ਲਾ ਕੇ ਨਹੀਂ ਦੇਖ ਸਕਦੇ। ਤੇ ਫਿਰ ਇਹ ਤਾਂ ਚੈਲੰਜ ਕੀਤਾ ਜਾ ਰਿਹਾ ਨਾ। ਦੂਸਰੀ ਚੀਜ਼ ਇਹ ਹੈ, ਦੂਸਰੀ ਚੀਜ਼ ਤਾਂ ਚੈਲੰਜ ਕੀਤਾ ਜਾ ਰਿਹਾ ਹੈ, ਦੂਸਰੀ ਚੀਜ਼ ਇਹ ਹੈਗੀ ਹੈ ਜਦ ਤੁਸੀਂ ਆਕਰਮਕ ਹੋ ਕੇ ਗੱਲ ਕਰਦੇ ਹੋ ਕਿ ਨਹੀਂ ਅਸੀਂ ਇਹ ਕਰਕੇ ਦਿਖਾਉਣਾ ਹੈ ਜਾਂ ਅਸੀਂ ਅੱਜ ਪਾਵਰਫੁਲ ਹਾਂ, ਇਹਦਾ ਮਤਲਬ ਹੈ ਤੁਸੀਂ ਉਹ ਸਾਰਾ ਡੈਮੋਕ੍ਰੇਟਿਕ ਝਾਂਚਾ, ਉਹ ਸਾਰਾ ਕੰਸਟੀਟਿਊਸ਼ਨਲ ਝਾਂਚਾ ਜਿਹੜਾ ਅਸੀਂ ਪਿਛਲੇ 70 ਸਾਲ ਦੇ ਵਿੱਚ ਖੜਾ ਕੀਤਾ ਉਹਨੂੰ ਸਾਰੇ ਨੂੰ ਚੈਲੰਜ ਕਰ ਰਹੇ ਹਾਂ, ਉਹਦੇ ਵਿੱਚ ਕੰਸਟੀਟਿਊਸ਼ਨ ਨੂੰ ਵੀ ਚੈਲੰਜ ਕਰ ਰਹੇ ਹਾਂ। ਜਦ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਇਹ ਸਾਰਾ ਮੁੱਦਾ ਜਿਹੜਾ ਹੈਗਾ ਇਹ ਸੁਪਰੀਮ ਕੋਰਟ ਕੋਲ ਹੈ, ਹਾਈ ਕੋਰਟ ਨੇ ਇੱਕ ਫੈਸਲਾ ਕੀਤਾ ਕਿ 3 ਹਿੱਸਿਆਂ ਦੇ ਵਿੱਚ ਉਹ ਜਗ੍ਹਾ ਵੰਡ ਦਿੱਤੀ, ਉਹਨੂੰ ਚੈਲੰਜ ਕੀਤਾ ਗਿਆ ਸੁਪਰੀਮ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਸਾਹਮਣੇ ਆ, ਸੁਪਰੀਮ ਕੋਰਟ ਨੇ ਫੈਸਲਾ ਕਰਨਾ, ਆਪਾਂ ਸਾਰੇ ਸੁਪਰੀਮ ਕੋਰਟ ਦੀ ਗੱਲ ਮੰਨਦੇ ਹਾਂ, ਤਾਂ ਫਿਰ ਇਹੋ ਜਿਹੀ ਬਿਆਨਬਾਜ਼ੀ ਕਰਕੇ ਤਾਂ ਸਿਰਫ ਪੋਲਿਟਿਕਸ। ਦੇਖੋ ਸੁਪਰੀਮ ਕੋਰਟ ਨੇ ਕਲੀਅਰਲੀ ਕਹਿਤਾ ਕਿ ਆਸਥਾ ਉਸਥਾ ਦੀ ਅਸੀਂ ਗੱਲ ਨਹੀਂ ਕਰ ਰਹੇ, ਅਸੀਂ ਤਾਂ ਇਹ ਦੇਖਣਾ ਵੀ ਇਹ ਕਿਹਨੂੰ ਬਿਲੋਂਗ ਕਰਦੀ ਹੈ। ਉਹ ਫਿਰ ਉਹ ਸਿਆਸਤ ਹੈ ਨਾ, ਉਹ ਸਿਆਸਤ ਦੇ ਵਿੱਚ ਤੁਸੀਂ ਕੁਛ ਮਰਜ਼ੀ ਕਰੀ ਚੱਲੋ, ਬਿਆਨਬਾਜ਼ੀ ਵੀ ਕਰੀ ਚੱਲੋ, ਜੋ 3-30 ਤੇ 30 ਹਜ਼ਾਰ ਵੀ ਕਰੀ ਚੱਲੋ, ਇੰਨੀਆਂ ਮਸੀਤਾਂ ਨੂੰ ਹਰ ਜਿਵੇਂ ਹਰ ਮਸੀਤ ਜਿਹੜੀ ਹੈਗੀ ਆ ਮੰਦਰ ਢਾ ਕੇ ਹੀ ਮਨਾਈ ਗਈ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ। ਤੁਹਾਨੂੰ ਕਿੰਨੇ ਸਾਲ ਹੋ ਗਏ? ਮੈਂ ਕਿਹਾ ਜੀ ਮੈਂ ਤੁਹਾਨੂੰ ਦੱਸਦਾ, ਮੈਂ ਰਾਜਨੀਤੀ ਤੇ ਰਾਜਨੀਤਿਕ ਸ਼ਾਸਤਰ ਨੂੰ ਪੜ੍ਹਦੇ 40 ਸਾਲ ਹੋ ਗਏ, ਤੇ ਉਸ ਦੇ ਵਿੱਚ ਇੱਕ ਮੇਜਰ ਪੋਰਸ਼ਨ ਜਿਹੜਾ ਹੈਗਾ ਔਰ ਮੀਡੀਆ ਦਾ ਵੀ, ਅਖਬਾਰਾਂ ਦਾ ਵੀ, ਲੋਕਾਂ ਦਾ ਵੀ, ਸਿਆਸਤਦਾਨਾਂ ਦਾ ਵੀ, ਇਸ ਇਸ਼ੂ ਦੇ ਉੱਪਰ ਇੰਨਾ ਟਾਈਮ ਖਰਾਬ ਕੀਤਾ ਆਪਾਂ ਨੇ ਰੱਜ ਕੇ, ਔਰ ਇਹ ਇਸ਼ੂ ਜਿਹੜਾ ਹੈਗਾ ਇਸ ਇਸ਼ੂ ਨੂੰ ਆਪਾਂ ਮਰਨ ਵੀ ਨਹੀਂ ਦੇਣਾ ਚਾਹੁੰਦੇ ਔਰ ਜੀਵਤ ਰੱਖਣ ਦੇ ਵਿੱਚ ਹਰ ਤਰ੍ਹਾਂ ਦੀ ਰਾਜਨੀਤੀ ਵੀ ਕਰਨਾ ਚਾਹੁੰਦੇ ਹਾਂ। ਠੀਕ ਹੈ, ਪਰ ਅਸੀਂ ਜ਼ਿਆਦਾ ਟਾਈਮ ਇਹਨਾਂ 'ਤੇ ਲਾਇਆ ਨੀਗਾ, ਜੇ ਜ਼ਿਆਦਾ ਟਾਈਮ ਲਾਇਆ ਹੋਊਗਾ ਦਰਸ਼ਕ ਫੈਸਲਾ ਕਰ ਦੇਣਗੇ, ਮੈਂ ਮਾਫ਼ੀ ਮੰਗੂਗਾ, ਮੈਨੂੰ ਕੋਈ ਤਕਲੀਫ ਨਹੀਂ ਹੈਗੀ ਇਸ ਮੁੱਦੇ 'ਤੇ। ਬਾਠ ਸਾਹਿਬ, ਜਦੋਂ ਕੋਰਟ ਵਿੱਚ ਮਾਮਲਾ ਹੈਗਾ, ਸਿਆਸਤਦਾਨ ਇਹੋ ਜਿਹੇ ਬਿਆਨ ਦਿੰਦੇ ਆ ਉਹ ਸਮਾਜ ਨੂੰ ਜੋੜ ਰਹੇ ਆ, ਆਸਥਾ ਦਾ ਪ੍ਰਸਾਰ ਕਰ ਰਹੇ ਆ ਜਾਂ ਸਮਾਜ ਦੇ ਵਿੱਚ ਵੰਡੀਆਂ ਪਾ ਰਹੇ ਆ? ਮੈਂ ਜੋ ਡਾਕਟਰ ਸਾਹਿਬ ਨੇ, ਖਾਲਿਦ ਜੀ ਨੇ, ਇਹਨਾਂ ਦਾ ਬੜਾ ਵੱਡਾ ਐਕਸਪੀਰੀਅੰਸ ਆ ਰਾਜਨੀਤਿਕ ਸ਼ਾਸਤਰ ਦੇ ਵਿੱਚ, ਪੋਲੀਟੀਕਲ ਸਾਇੰਸ ਦੇ ਵਿੱਚ ਬੜੇ ਵੱਡੇ ਰਿਸਰਚ ਕੀਤੀ ਆ, ਬੜਾ ਵੱਡਾ ਐਕਸਪੀਰੀਅੰਸ ਆ ਇਹਨਾਂ ਦਾ। ਮੈਂ ਉਸ ਨੂੰ ਅੱਗੇ ਗੱਲ ਵਧਾਉਂਦਾ ਹੋਇਆ ਕਹਾਂਗਾ, ਜਿਵੇਂ ਇਹਨਾਂ ਨੇ ਰੈਫਰ ਕੀਤਾ ਸੀ ਕਿ ਅੱਜ ਸਾਡਾ ਜਿਹੜਾ ਦੇਸ਼ ਹੈ ਉਹ ਸੰਵਿਧਾਨ ਦੇ ਮੁਤਾਬਕ ਚੱਲਦਾ, ਸਾਡੇ ਕਾਨੂੰਨ ਦਾ ਰਾਜ ਹੈ ਸਾਡੇ ਹਿੰਦੁਸਤਾਨ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਔਰ ਉਹ ਕਾਨੂੰਨ ਦਾ ਰਾਜ ਅਤੇ ਜਿਹੜਾ ਸੰਵਿਧਾਨ ਸਾਡਾ ਹੈ, ਅਸੀਂ ਸਾਡੇ ਲੋਕਾਂ ਨੇ ਬੜੀਆਂ ਕੁਰਬਾਨੀਆਂ ਕਰਕੇ ਅੰਗਰੇਜ਼ਾਂ ਤੋਂ ਜਿਹੜੀ ਆਜ਼ਾਦੀ ਲੈ ਕੇ ਅਤੇ ਅਸੀਂ ਬਣਾਇਆ। ਅੱਜ ਜਿਹੜੀਆਂ ਵਾ ਨਾ ਤਾਂ 15ਵੀਂ ਸਦੀ ਹੈ, ਨਾ ਹੀ 14ਵੀਂ ਸਦੀ ਹੈ, ਅਤੇ ਨਾ ਹੀ ਜਿਹੜੀਆਂ ਉਸ ਤੋਂ ਪਹਿਲੇ ਵਾਲਾ ਪ੍ਰਿਮਟਿਵ ਏਜ ਹੈ ਕਿ ਜਦੋਂ ਜਿਹਦਾ ਡੰਡਾ ਹੁੰਦਾ ਸੀ, ਜਿਹਦੇ ਕੋਲ ਮਸਕਲ ਪਾਵਰ ਹੈ, ਜਿਹਦੇ ਕੋਲ ਵੱਧ ਤਾਕਤ ਹੈ, ਉਹ ਡੋਮੀਨੇਟ ਕਰੇਗਾ ਅਤੇ ਉਹ ਜਿਵੇਂ ਚਾਹੇਗਾ, ਜਿਵੇਂ ਉਹਦੀ ਸੋਚ ਹੈ, ਜਿਵੇਂ ਜਾਂ ਉਹਦੀ ਕਹਿ ਦਈਏ ਆਸਥਾ ਹੈ, ਜਿਵੇਂ ਉਹ ਸਮਝੇਗਾ ਠੀਕ,
ਤੇ ਉਸੇ ਤਰ੍ਹਾਂ ਦੇ ਨਾਲ ਜਿਹੜਾ ਹੈ ਉਹ ਸਮਾਜ ਚੱਲੇਗਾ, ਉਸੇ ਤਰ੍ਹਾਂ ਦੇ ਨਾਲ ਦੇਸ਼ ਚੱਲੇਗਾ, ਉਹੀ ਕਾਨੂੰਨ ਹੋਏਗਾ ਜਿਹੜਾ ਉਹ ਸਮਝਦਾ ਸੀ। ਅੱਜ ਇਹ ਨਹੀਂ ਹੈ, ਅੱਜ ਸਾਡਾ ਸੰਵਿਧਾਨ ਹੈ। ਮੇਰੀ ਆਸਥਾ ਕੁਛ ਹੋ ਸਕਦੀ ਹੈ, ਤੁਹਾਡੀ ਆਸਥਾ ਕੁਛ ਹੋ ਸਕਦੀ ਹੈ, ਹਰ ਇੱਕ ਦੀ ਆਸਥਾ ਵੱਖਰੀ ਵੱਖਰੀ ਹੋ ਸਕਦੀ ਹੈ, ਪਰ ਜੇ ਅਸੀਂ ਇਸ ਦੇਸ਼ ਨੂੰ ਆਸਥਾ ਦੇ ਨਾਲ ਚਲਾਉਣਾ ਸ਼ੁਰੂ ਕਰ ਦਿੱਤਾ ਤਾਂ ਇਹਦੇ ਬਹੁਤ ਹੀ ਖਤਰਨਾਕ ਸਿੱਟੇ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਨਿਕਲਣਗੇ। ਇਹ ਮਸਲਾ ਜਿਹੜਾ ਅੱਜ ਦਾ ਹੈ, ਇਹ ਸੁਪਰੀਮ ਕੋਰਟ ਜਿਹੜੀ ਸਾਡੀ ਸਰਵਉੱਚ ਅਦਾਲਤ ਹੈ, ਜਿਹਨੂੰ ਅਸੀਂ ਸਾਰੇ ਮੰਨਦੇ ਹਾਂ, ਕੋਈ ਡਿਸਪਿਊਟ ਇਹਦੇ ਵਿੱਚ ਨਹੀਂ, ਅਤੇ ਉਹ ਸਰਵਉੱਚ ਅਦਾਲਤ ਦੇ ਵਿੱਚ ਜਿੰਨਾ ਚਿਰ ਤੱਕ ਇਹ ਕੇਸ ਪਿਆ ਹੈ ਉਨਾ ਚਿਰ ਤੱਕ ਮੈਂ ਸਮਝਦਾ ਵਾਂ ਕਿ ਇਹੋ ਜਿਹੀ ਜਿਹੜੀ ਬਿਆਨਬਾਜ਼ੀ ਕਰਕੇ ਇਹ ਇੱਕ ਸਿੱਧੇ ਤੌਰ ਦੇ ਉੱਤੇ ਸੁਪਰੀਮ ਕੋਰਟ ਦੇ ਉੱਤੇ ਇੱਕ ਹਮਲੇ ਕਰਨ ਦੀ ਕੋਸ਼ਿਸ਼ ਹੈ, ਸੁਪਰੀਮ ਕੋਰਟ ਨੂੰ ਚੈਲੰਜ ਕਰਨ ਦੀ ਕੋਸ਼ਿਸ਼। ਜੇ ਤੁਹਾਨੂੰ ਲੱਗਦਾ ਹੈ ਕਿ ਸੁਪਰੀਮ ਕੋਰਟ ਤੇ ਹਮਲੇ ਕਰਨ ਦੀ ਕੋਸ਼ਿਸ਼ ਹੈ, ਸੁਪਰੀਮ ਕੋਰਟ ਨੂੰ ਚੈਲੰਜ ਕਰਨ ਦੀ ਕੋਸ਼ਿਸ਼ ਹੈ, ਤੇ ਸੁਪਰੀਮ ਕੋਰਟ ਇਸ ਮਾਮਲੇ ਤੇ ਕਰੇਗਾ ਕੀ? ਫਿਰ ਜੇ ਇਹੋ ਜਿਹੀਆਂ ਬਿਆਨਬਾਜ਼ੀਆਂ ਹੁੰਦੀਆਂ ਨੇ, ਦੇਖੋ ਬਹੁਤ ਬਹੁਤ ਔਖਾ ਹੈ, ਕਿੰਨੇ ਲੋਕ ਕਰ ਰਹੇ ਨੇ, ਇਹ ਸੁਪਰੀਮ ਕੋਰਟ ਲਈ ਜਾਂ ਕਿਸੇ ਵੀ ਕੋਰਟ ਦੇ ਲਈ ਪੋਸੀਬਲ ਨਹੀਂ ਹੈ। ਵੇਖੋ ਵੀਡੀਓ ਬਰਾਮਣਾ ਕੋਰਟ ਅੱਗੇ ਰੱਖੀਆਂ ਜਾ ਸਕਦੀਆਂ, ਇਹਦੇ ਤੇ ਇਹਦੇ ਉੱਪਰ ਹੈ ਕਿ ਜਿਹੜੀਆਂ ਕਨਸਰਨਡ ਪਾਰਟੀਜ਼ ਹੈ ਉਹ ਇਹਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਇਸ ਨੂੰ ਲੈਂਦੀਆਂ ਹੈ, ਕਨਸਰਨਡ ਪਾਰਟੀਆਂ ਚਾਹੁੰਦੀਆਂ ਹੈ ਸਿਆਸਤ ਹੁੰਦੀ ਰਹੇ, ਕਨਸਰਨਡ ਪਾਰਟੀਆਂ ਤੇ ਚਾਹੁੰਦੀਆਂ ਸਿਆਸਤ ਹੁੰਦੀ ਰਹੇ, ਕਨਸਰਨਡ ਪਾਰਟੀਆਂ ਹੋਰ ਵੀ ਬਥੇਰੀਆਂ ਹੈ, ਉਹ ਵੀ ਕਨਸਰਨਡ ਪਾਰਟੀਆਂ ਹੈ ਜਿਹੜੀਆਂ ਇਹ ਚਾਹੁੰਦੀਆਂ ਨੇ ਕਿ ਇਸ ਦੇਸ਼ ਦੇ ਵਿੱਚ ਕਾਨੂੰਨ ਦਾ ਜਿਹੜਾ ਰਾਜ ਹੈ ਉਹ ਰਵੇ। ਸੰਬੰਧ ਕਨਸਰਨਡ ਪਾਰਟੀਆਂ ਉਹਦੇ ਵਿੱਚ ਬਹੁਤ ਸਾਰੀਆਂ ਇਹ ਵੀ ਹੈਗੀਆਂ ਕਿ ਜਿਹੜਾ ਸੁਪਰੀਮ ਕੋਰਟ ਦਾ ਜਿੰਨਾ ਚਿਰ ਤੱਕ ਫੈਸਲਾ ਨਹੀਂ ਆਉਂਦਾ ਉਨਾ ਚਿਰ ਤੱਕ ਇਹਨੂੰ ਸਟੇਟਸ ਕੋ ਜਿਹੜਾ ਹੈ ਉਹ ਰੱਖਿਆ ਜਾਵੇ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਨਾ ਕੀਤੀ ਜਾਵੇ। ਇਸ ਕਰਕੇ ਇਹ ਪਹਿਲਾਂ ਵੀ ਕਿਹਾ ਗਿਆ ਕਿ ਇਹ ਦੇਖੋ ਜਦੋਂ ਦਾ ਇਹ ਮਸਲਾ ਜਿਹੜਾ ਵਾ ਸ਼ੁਰੂ ਤੋਂ ਲੈ ਕੇ ਚੱਲਿਆ, ਇੱਕ ਵਿਵਾਦਪ੍ਰਸਤ ਜਿਹੜਾ ਇਸ਼ੂ ਹੈ ਉਹ ਬਣਿਆ, ਇਹਦਾ ਫੈਸਲਾ ਕੌਣ ਕਰ ਸਕਦਾ? ਕੀ ਆਸਥਾ ਦੇ ਬੇਸ ਦੇ ਉੱਤੇ ਹੀ ਫੈਸਲਾ ਕਰ ਸਕਦੇ ਹਾਂ? ਮੁਸਲਮਾਨ ਕਮਿਊਨਿਟੀ ਦੀ ਵੀ ਆਸਥਾ ਹੋ ਸਕਦੀ ਹੈ ਕਿ ਨਹੀਂ ਇੱਥੇ ਰਾਮ ਮੰਦਿਰ ਜਿਹੜਾ ਉਹ ਨਹੀਂ ਸੀ ਹੈ, ਇੱਥੇ ਤਾਂ ਬਾਬਰੀ ਮਸਜਿਦ ਹੀ ਸ਼ੁਰੂ ਤੋਂ ਹੈ ਸੀ ਜਿਵੇਂ ਡਾਕਟਰ ਸਾਹਿਬ ਨੇ ਕਿਹਾ। ਠੀਕ ਹੈ, ਹਿੰਦੂ ਕਮਿਊਨਿਟੀ ਜਿਹੜੀ ਸਮਝੋ ਹੈ ਉਹ ਕਹਿ ਸਕਦੀ ਨਹੀਂ ਇੱਥੇ ਰਾਮ ਦਾ ਜਿਹੜਾ ਉਹ ਜਨਮ ਹੈ ਹੋਇਆ, ਪਰ ਇਹ ਆਸਥਾ ਦੇ ਉੱਤੇ ਫੈਸਲਾ ਨਹੀਂ ਹੋਣਾ। ਅੱਜ ਕੋਈ ਵੀ ਫੈਸਲਾ ਸਾਡੇ ਦੇਸ਼ ਦੇ ਵਿੱਚ ਕਾਨੂੰਨ ਦੇ ਮੁਤਾਬਕ ਹੋਣਾ, ਸੰਵਿਧਾਨ ਦੇ ਅਨੁਸਾਰ। ਠੀਕ ਹੈ, ਵਿਜੇ ਭਾਰਦਵਾਜ ਜੀ ਅੰਤਰਰਾਸ਼ਟਰੀ ਹਿੰਦੂ ਪ੍ਰੀਸ਼ਦ ਤੋਂ ਵੀ ਸਾਡੇ ਨਾਲ ਇੱਥੇ ਜੁੜ ਗਏ ਨੇ। ਭਾਰਦਵਾਜ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਵਿਜੇ ਭਾਰਦਵਾਜ ਜੀ, ਇਹ 26 ਸਾਲ ਹੋ ਗਏ ਹੈ, ਇਹ ਸਿਆਸਤ ਕਦੋਂ ਤੱਕ ਚੱਲੂਗੀ? ਇਹ 26 ਸਾਲ ਨਹੀਂ ਹੈ, ਇਹ 1528 ਤੋਂ ਇਹ ਸੰਘਰਸ਼ ਚੱਲਦਾ ਆ ਰਿਹਾ। ਔਰ ਮੈਂ ਇਹਦੇ 'ਚ ਥੋੜ੍ਹੀ ਜਿਹੀ ਹੁਣੀ ਭਾਈ ਸਾਹਿਬ ਗੱਲ ਕਰ ਰਹੇ ਸੀ, ਮੇਰੇ ਖਿਆਲ ਵਕਾਲਤ ਦੀ ਵਜ੍ਹਾ ਨਾਲ ਗੱਲ ਕਰ ਰਹੇ, ਕਿਉਂਕਿ ਇਹ ਉਹਦੇ ਖਿਲਾਫ਼ ਬੋਲ ਨਹੀਂ ਸਕਦੇ। ਅਗਰ ਇਹ ਬੋਲਣਗੇ, ਜਿਹੜੇ ਕਾਨੂੰਨ ਦੇ ਖਿਲਾਫ਼ ਬੋਲਣਗੇ, ਤੇ ਇਹਨਾਂ ਦਾ ਲਾਇਸੈਂਸ ਕੈਂਸਲ ਕਰਤਾ ਜਾਏਗਾ। ਇਸ ਕਰਕੇ ਇਹ ਵਕਾਲਤ ਤਾਂ ਤੁਸੀਂ ਕੀਤੀ ਹੋਈ ਨਾ? ਨਹੀਂ, ਵਕਾਲਤ ਤੁਸੀਂ ਵੀ ਕੀਤੀ ਹੋਈ ਆ। ਅਸੀਂ ਦੱਸਦੇ ਹਾਂ ਜਿਸ ਤਰੀਕੇ ਨਾਲ ਪਹਿਲਾਂ ਮੁਗਲਾਂ ਨੇ ਸਾਡੇ 'ਤੇ ਅਤਿਆਚਾਰ ਕੀਤਾ, ਉਸ ਤੋਂ ਬਾਅਦ ਈਸਾਈਆਂ ਨੇ ਸਾਡੇ 'ਤੇ ਅਤਿਆਚਾਰ ਕੀਤਾ, ਅੰਗਰੇਜ਼ਾਂ ਨੇ ਅਤਿਆਚਾਰ ਕੀਤਾ, ਉਸ ਤੋਂ ਬਾਅਦ 1947 ਤੋਂ ਬਾਅਦ ਜਿਹੜਾ ਸਾਨੂੰ ਸੰਵਿਧਾਨ ਮਿਲਿਆ, ਅੰਗਰੇਜ਼ਾਂ ਨੇ ਕਿਸ ਤਰੀਕੇ ਨਾਲ ਮਨਜੋਰਟੀ ਕਮਿਊਨਿਟੀ ਦਬਾਉਣਾ ਔਰ ਮਨਜੋਰਟੀ ਕਮਿਊਨਿਟੀ ਨੂੰ ਕਿੱਦਾਂ ਉੱਪਰ ਚੱਕਣਾ, ਉਹ ਇੱਕ ਐਸਾ ਵਾਤਾਵਰਨ ਕਰਨਾ ਚਾਹੁੰਦੇ ਸੀਗੇ ਜਿਸ ਤਰ੍ਹਾਂ ਮੁਗਲ ਚਾਹੁੰਦੇ ਸੀ ਵੀ ਹਿੰਦੂਆਂ ਨੂੰ ਦਬਾ ਕੇ ਰੱਖੋ, ਜਿੰਨਾ ਦਬਾਵਾਂਗੇ ਹਿੰਦੂਆਂ ਨੂੰ, ਹਿੰਦੂ ਹੁਣ ਉਹ ਦੱਬਣ ਵਾਲਾ ਨਹੀਂ ਹੈ। ਜਿਵੇਂ ਇਹ ਗੱਲ ਕਹਿ ਰਹੇ ਸੀਗੇ ਵੀ ਤੁਸੀਂ ਇਹ ਕਰ ਨਹੀਂ ਸਕਦੇ, ਸਭ ਕੁਝ ਕਰ ਸਕਦਾ, ਸਰਕਾਰ ਵੀ ਕਰ ਸਕਦੀ, ਸਰਕਾਰ ਨੂੰ ਪਤਾ ਵੀ ਹੈ, ਸਰਕਾਰ ਕਰ ਵੀ ਸਕਦੀ ਹੈ, ਸਰਕਾਰ ਅਗਰ ਚਾਹੇ ਦੋਨੇ ਸੈਸ਼ਨ ਬੁਲਾ ਕੇ ਅਧਿਆਦੇਸ਼ ਨੂੰ ਪਾਸ ਕਰਾ ਸਕਦੀ ਹੈ, ਸਰਕਾਰ ਅਗਰ 13 ਰਾਜਾਂ ਸਰਕਾਰਾਂ, ਫਿਰ ਸ਼ਾਂਤੀ ਰਹੂਗੀ ਮੁਲਕ ਵਿੱਚ, ਸ਼ਾਂਤੀ ਰਹੂਗੀ, ਘੱਟ ਗਿਣਤੀ ਫਿਰ ਇਹ ਮਹਿਸੂਸ ਨਹੀਂ ਕਰੂਗੀ? ਤੁਸੀਂ ਇੱਕ ਨਵੀਂ ਰਿਵਾਜ ਪਾਲਣਾ ਚਾਹੁੰਦੇ ਹੋ ਦੇਸ਼ ਦੇ ਵਿੱਚ, ਸ਼ਰਮ ਕਰਨੀ ਚਾਹੀਦੀ ਹੈ ਕਿ ਤੁਸੀਂ ਉਹਦਾ ਹੱਕ ਮਾਰ ਕੇ ਬੈਠੇ ਹੋ, ਹਿੰਦੂਆਂ ਦਾ ਹੱਕ ਮਾਰ ਕੇ ਬੈਠੇ ਹੋ, ਉਹਨੂੰ ਸ਼ਰਮ ਕਰਨੀ ਚਾਹੀਦੀ ਹੈ। ਇਤਿਹਾਸ ਕਹਿ ਰਿਹਾ, ਸਾਡਾ ਇਤਿਹਾਸ ਦੱਸਦਾ ਪਿਆ, ਇਹਨੂੰ ਸ਼ਰਮ ਕਰਨੀ ਚਾਹੀਦੀ, ਆਪਣੇ ਆਪ ਨੂੰ ਇੰਟੈਲੈਕਚੁਅਲ ਬਣਦੇ ਆ, ਇਹਨੂੰ ਸ਼ਰਮ ਕਰਨੀ ਚਾਹੀਦੀ ਹੈ। ਵਿਜੇ ਭਾਰਦਵਾਜ ਸਾਹਿਬ ਚਰਚਾ ਤਾਂ ਇਹ ਵੀ ਉੱਠੀ ਹੈ ਕਿ ਉੱਥੇ ਨਾ ਮੰਦਿਰ ਬਣੇ ਨਾ ਮਸਜਿਦ ਬਣੇ, ਉੱਥੇ ਯੂਨੀਵਰਸਿਟੀ ਬਣਾ ਦਿੱਤੀ ਜਾਵੇ। ਜਿਹੜਾ ਬੰਦਾ ਇਹ ਗੱਲ ਕਹਿ ਰਿਹਾ, ਮੈਂ ਕਹਿੰਦਾ ਉਹਦੇ ਘਰ ਨੂੰ ਉਸ ਸੁਸਾਇਟੀ ਦਾ ਸ਼ੌਚਾਲਿਆ ਬਣਾ ਦੇਣਾ ਚਾਹੀਦਾ, ਉਸ ਬੰਦੇ ਨੂੰ ਪਤਾ ਲੱਗੇ ਵੀ ਮੇਰੇ ਘਰ ਨੂੰ ਸ਼ੌਚਾਲਿਆ ਬਣਾਤਾ, ਤੇਰੇ ਕਹਿਣ ਦੀ ਵਜ੍ਹਾ ਨਾਲ ਬਣਾਤੀ ਜਾਏਗੀ। ਕਿਹੋ ਜਿਹੀ ਭਾਸ਼ਾ ਵਰਤ ਰਹੇ ਆ? ਮੈਂ ਜਿਹੜਾ ਕਹਿੰਦਾ ਵੀ ਤੂੰ ਕੁਝ ਹੋਰ ਬਣਾ ਦੇ ਭਗਵਾਨ ਰਾਮ ਦੇ ਮੰਦਿਰ ਦੀ ਬਜਾਏ, ਉਸ ਤੋਂ ਗੰਦਾ ਬੰਦਾ ਕੋਈ ਨਹੀਂ ਹੈ, ਸ਼ਬਦਾਵਲੀ ਜਿਹੜੀ ਆ ਕੋਈ ਮਜ਼ਹਬ ਕੋਈ ਧਰਮ ਜਿਹੜਾ ਵਾ ਬੋਲੀ ਨਹੀਂ ਸਕਦਾ।
देखो के पी जी मैं फिर कहना चाहता हूं मेरे साथी ने कहा कि उत्थे विवादित स्थल ते की बनना चाहिए यूनिवर्सिटी बननी चाहिए इन्होंने बड़ा डेरोगेटिव साड़ी जनता जड़ी सरकार बनाती है और की क्या कि जब मुद्दा उठाओ सरकार पीछे लग जाती है मैं पूछना चाहता दिल्ली विच इहदे विच सरकार लगी सी ਜੇ 70 ਸੀਟ ਲੈ ਗਏ ਸੀ ਸਾਡੀ ਜਨਤਾ ਬਹੁਤ ਸਮਝਦਾਰ ਹੈ ਉਹਨੂੰ ਪਤਾ ਹੁੰਦਾ ਕਿ ਕਿੱਥੇ ਵੋਟ ਦੇਣ ਜਾਂਦਾ ਇਹ ਕਹਿੰਦੇ ਉੱਥੇ ਯੂਨੀਵਰਸਿਟੀ ਬਣਾਓ ਉੱਥੇ ਕਿੰਨੀ ਕੁ ਯੂਨੀਵਰਸਿਟੀ ਨੇ ਦਿੱਲੀ ਬਣਾ ਦਿੱਤੀ 4 ਸਾਲ ਉੱਥੇ ਵੀ ਰਹਿ ਚੁੱਕੇ ਨੇ ਕਹਿਣ ਦਾ ਮਤਲਬ ਇਹ ਹੈ ਕਿ ਕਾਨੂੰਨ ਵਿੱਚ ਇਹ ਅਭੀ ਮੁੱਦਾ ਗਿਆ ਹੋਇਆ ਮੈਂ ਪੁੱਛਣਾ ਚਾਹੁੰਦਾ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਜਿਹੜੀ ਮਸਜਿਦ ਜੋ ਆਪਣੀ ਨਮਾਜ਼ ਪੜ੍ਹਦੇ ਨੇ ਉਹਦੇ ਵਾਸਤੇ ਮਸਜਿਦ ਦੀ ਲੋੜ ਨਹੀਂ ਹੈ ਨਹੀਂ ਸੁਪਰੀਮ ਕੋਰਟ ਨੇ ਨਹੀਂ ਕਿਹਾ ਨਹੀਂ ਸੁਪਰੀਮ ਕੋਰਟ ਨੇ ਨਹੀਂ ਕਿਹਾ ਨਹੀਂ ਕਿਹਾ ਸੁਪਰੀਮ ਕੋਰਟ ਨੇ ਨਹੀਂ ਕਿਹਾ ਸੁਪਰੀਮ ਕੋਰਟ ਨੇ ਨਹੀਂ ਕਿਹਾ ਨਹੀਂ ਕਿਹਾ ਸੁਪਰੀਮ ਕੋਰਟ ਨੇ ਨਹੀਂ ਕਿਹਾ ਜੇ ਇਸਲਾਮ ਦੀ ਤੁਸੀਂ ਗੱਲ ਕਰਦੇ ਨਾ ਇਸਲਾਮ ਕੀ ਕਹਿੰਦਾ ਮੈਂ ਤੁਹਾਡੇ ਸਵਾਲ ਲੈ ਰਿਹਾ ਤੁਸੀਂ ਕਹਿ ਰਹੇ ਇਸਲਾਮ ਇਹ ਕਹਿੰਦਾ ਹੈਗਾ ਤੁਸੀਂ ਕਹਿ ਰਹੇ ਸੁਪਰੀਮ ਕੋਰਟ ਨੇ ਮੁਹੰਮਦ ਖਾਲਿਦ ਸਾਹਿਬ ਬਹੁਤ ਨਿਰਪੱਖ ਤਰੀਕੇ ਨਾਲ ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਦੋਨੋਂ ਦੋਨੋਂ ਸਵਾਲਾਂ ਜਵਾਬ ਲੈ ਰਿਹਾ ਦੋਨੋਂ ਸਵਾਲ ਜਵਾਬ ਲੈ ਰਿਹਾ ਪਲੀਜ਼ ਹਾਂ ਦੇਖੋ ਪਹਿਲੀ ਚੀਜ਼ ਜਿਹੜੀ ਹੈਗੀ ਹੈ ਜਿਹੜਾ ਇਹਨੇ ਸਾਂਵਰੀਆ ਸਾਹਿਬ ਨੇ ਕਿਹਾ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਇਸਲਾਮ ਨਮਾਜ਼ ਵਾਸਤੇ ਮਸਜਿਦ ਦੀ ਲੋੜ ਨਹੀਂ ਹੈ ਇਹ ਗੱਲ ਬਿਲਕੁਲ ਗਲਤ ਹੈ ਨਾ ਤਾਂ ਸੁਪਰੀਮ ਕੋਰਟ ਨੇ ਨੰਬਰ 1 ਇਹ ਗੱਲ ਕਹੀ ਨੰਬਰ 2 ਮਤਲਬ ਇਟਸ ਅਪਰੂਵਡ ਔਰ ਇਹ ਡਿਸਕਸ ਹੋ ਚੁੱਕਿਆ ਹੈ ਇਹਦੇ 'ਚ ਡਿਸਕਸ ਹੋ ਚੁੱਕਿਆ ਨੰਬਰ ਦੋ ਹਰ ਮੁਸਲਮਾਨ ਦਾ 5 ਵਾਰ ਦਿਨ ਦੇ ਵਿੱਚ ਨਮਾਜ਼ ਪੜ੍ਹਨਾ ਫਰਜ਼ ਹੈ ਡਿਊਟੀ ਹੈ ਔਰ ਉਹਦੇ ਵਾਸਤੇ ਮਸਜਿਦ ਦੀ ਲੋੜ ਹੈ ਅਦਰਵਾਈਜ਼ ਮਸਜਿਦ ਤਾਂ ਹੁੰਦੀ ਹੀ ਨਾ ਅਦਰਵਾਈਜ਼ ਤਾਂ ਘਰ ਹੀ ਕਰ ਲੈਂਦੇ ਸਾਰਾ ਕੁਛ ਅੱਛਾ ਦੂਸਰੀ ਗੱਲ ਇਹ ਹੈਗੀ ਹੈ ਕਿ ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈ ਤੁਸੀਂ ਘਰ 'ਚ ਨਮਾਜ਼ ਪੜ੍ਹ ਸਕਦੇ ਹੋ ਅਗਰ ਜਿੱਥੇ ਵੀ ਨਮਾਜ਼ ਦਾ ਟਾਈਮ ਹੋ ਗਿਆ ਚਾਹੇ ਸੜਕ ਦੇ ਕਿਨਾਰੇ ਹੋ ਗਿਆ ਜਿੱਥੇ ਵੀ ਉੱਥੇ ਨਮਾਜ਼ ਪੜ੍ਹ ਸਕਦੇ ਹੋ ਇਸ ਕਰਕੇ ਕਿਉਂਕਿ ਡਿਊਟੀ ਹੈ ਇਸ ਕਰਕੇ ਨਹੀਂ ਮਸਜਿਦ ਦੇਖੋ ਮਸਜਿਦ ਸਿਰਫ ਮਸਜਿਦ ਮੈਂ ਕਿਹਾ ਜੀ ਮਸਜਿਦ ਜਿਹੜਾ ਹੈਗਾ ਸੁਣੋ ਇੱਕ ਮਿੰਟ ਮਸਜਿਦ ਉਹ ਸਿਰਫ ਨਮਾਜ਼ ਪੜ੍ਹਨ ਵਾਸਤੇ ਨਹੀਂ ਹੁੰਦੀ ਮਸਜਿਦ ਜਿਹੜੀ ਹੈਗੀ ਇੱਕ ਕੌਂਗਰੀਗੇਸ਼ਨ ਹੈ ਉਸ ਕੌਂਗਰੀਗੇਸ਼ਨ ਦੇ ਵਿੱਚ ਲੋਕ ਇਕੱਠੇ ਹੁੰਦੇ ਆ ਹਰ ਚੀਜ਼ ਡਿਸਕਸ ਹੁੰਦੀ ਹੈ ਸੋਸ਼ਲ ਮਸਲੇ ਵੀ ਡਿਸਕਸ ਹੁੰਦੇ ਆ ਉਹ ਸਾਰਾ ਕੁਝ ਡਿਸਕਸ ਹੁੰਦਾ ਹੈ ਇੱਕ ਯੂਨਾਈਟਿੰਗ ਉਹ ਚੀਜ਼ ਹੈਗੀ ਹੈ ਇਸ ਕਰਕੇ ਇਹ ਕਹਿਣਾ ਕਿ ਮਸਜਿਦ ਨਹੀਂ ਚਾਹੀਦੀ ਇਹ ਤਾਂ ਬਿਲਕੁਲ ਹੀ ਇਸਲਾਮ ਦੀ ਨਿਖੇਧੀ ਹੈ ਮਸਜਿਦ ਇੱਕ ਇੰਪੋਰਟੈਂਟ ਚੀਜ਼ ਹੈ ਹੋਣੀ ਚਾਹੀਦੀ ਹੈ ਹਾਂ ਜਿੱਥੇ ਕਿਤੇ ਤੁਹਾਨੂੰ ਮਸਜਿਦ 'ਚ ਜਾਣ ਦਾ ਟਾਈਮ ਨਹੀਂ ਹੈ ਜਾਂ ਦੂਰ ਹੈ ਉੱਥੇ ਤੁਸੀਂ ਜਿੱਥੇ ਹੋ ਨਮਾਜ਼ ਪੜ੍ਹ ਸਕਦੇ ਹੋ ਕਿਉਂਕਿ ਇੱਕ ਡਿਊਟੀ ਹੈ ਠੀਕ ਠੀਕ ਹੈ ਇੱਕ ਹੋਰ ਛੋਟਾ ਵਕਫਾ ਲਵਾਂਗੇ ਮੈਂ ਕੋਸ਼ਿਸ਼ ਕਰ ਰਿਹਾ ਕਿ ਇਸ ਡਿਬੇਟ ਨੂੰ ਸੰਜੀਦਾ ਮੋੜ ਤੱਕ ਲਿਜਾਇਆ ਜਾਵੇ ਜਿੱਥੇ ਤੁਹਾਨੂੰ ਕੋਈ ਚੀਜ਼ਾਂ ਸਮਝ ਆਉਣ ਕਿਉਂਕਿ ਵਾਰ ਵਾਰ ਇਸ ਮੁੱਦੇ 'ਤੇ ਰੋਲਾ ਹੀ ਪੈ ਰਿਹਾ ਹੈਗਾ ਇਸ ਤੋਂ ਪਹਿਲਾਂ ਪੈਨਲ ਦੇ ਵਿੱਚ ਇਹ ਗੱਲ ਵੀ ਕੀਤੀ ਗਈ ਹੈ ਕਿ ਬਹੁਤ ਜਾਣਿਆਂ ਨੇ ਇਸ ਮੁੱਦੇ 'ਤੇ ਟਾਈਮ ਵੀ ਖਰਾਬ ਕੀਤਾ ਹੈਗਾ ਉਹਨਾਂ ਵਿੱਚ ਮੀਡੀਆ ਦਾ ਜ਼ਿਕਰ ਵੀ ਹੈਗਾ ਕਿ ਮੀਡੀਆ ਨੇ ਵੀ ਟਾਈਮ ਖਰਾਬ ਕੀਤਾ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਟਾਈਮ ਨਾ ਤੁਹਾਡਾ ਖਰਾਬ ਹੋਵੇ ਨਾ ਸਾਡਾ ਖਰਾਬ ਹੋਵੇ ਨਾ ਇਸ ਮੁਲਕ ਦਾ ਖਰਾਬ ਹੋਵੇ ਕਿਉਂਕਿ ਸਮਾਂ ਬੜਾ ਕੀਮਤੀ ਹੈਗਾ ਜਦੋਂ ਸਮੇਂ ਦੀ ਅਸੀਂ ਕਦਰ ਨਹੀਂ ਕਰਦੇ ਅਤੇ ਜਦੋਂ ਅਸੀਂ ਸਮੇਂ ਦੀ ਕਦਰ ਨਹੀਂ ਕਰਦੇ ਫਿਰ ਜਦੋਂ ਇੰਨੇ ਸਾਲ ਬੀਤ ਜਾਣ ਸਰਕਾਰਾਂ ਦੇ ਸਿਸਟਮ ਨੂੰ ਫਿਰ ਅਸੀਂ ਮੰਦਰ ਦੀ ਗੱਲ ਕਰਦੇ ਹਾਂ ਕਿਉਂਕਿ ਅਸੀਂ ਵਿਕਾਸ ਦੀ ਗੱਲ ਤਾਂ ਭੁੱਲ ਜਾਂਦੇ ਹਾਂ ਕਿਉਂਕਿ ਉਹਨਾਂ ਨੂੰ ਪਤਾ ਮੰਦਰ ਮਸਜਿਦ ਆਸਥਾ ਹੈ ਕਿ ਵੋਟਾਂ ਦੇ ਦੂਗੀ ਪਰ ਇਸ ਰਾਜਨੀਤੀ ਤੋਂ ਉੱਪਰ ਉੱਠ ਕੇ ਜੇ ਗੱਲ ਕਰਨੀ ਹੈਗੀ ਹੈ ਤਾਂ ਫਿਰ ਮੰਦਰ ਸਿਰਫ ਮੁੱਦਾ ਕਿਉਂ ਅਸੀਂ ਸਵਾਲ ਇੱਕੋ ਹੀ ਪੁੱਛ ਰਹੇ ਹਾਂ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਫਿਰ ਪੁੱਛਾਂਗੇ ਜ਼ਰੂਰ ਕਿ ਰਾਮ ਮੰਦਰ 'ਤੇ ਸਿਆਸਤ ਕਰਨ ਵਾਲਿਆਂ ਨੂੰ ਕਾਨੂੰਨ ਅਤੇ ਸੰਵਿਧਾਨ ਕਿੰਨਾ ਮੰਨਦਾ ਹੈ ਰੰਜੀਤਾ ਮਹਿਤਾ ਜੀ ਕਾਂਗਰਸ ਤੋਂ ਬਹੁਤ ਲੋਕਾਂ ਨੂੰ ਉਮੀਦਾਂ ਸੀ ਜਦੋਂ ਤੁਹਾਡੀਆਂ ਸਰਕਾਰਾਂ ਰਹੀਆਂ ਇਸ ਮੁਲਕ ਦੇ ਵਿੱਚ ਬਹੁਤ ਸਾਲ ਤੁਸੀਂ ਰਾਜ ਕੀਤਾ ਹੈਗਾ ਕਿ ਤੁਸੀਂ ਇਹਨਾਂ ਸਮੱਸਿਆਵਾਂ ਦਾ ਹੱਲ ਕਰੋਗੇ ਤੁਸੀਂ ਹੱਲ ਨਹੀਂ ਕੀਤਾ ਭਾਰਤੀ ਜਨਤਾ ਪਾਰਟੀ ਦੀ ਇੱਕੋ ਲਾਈਨ ਹੈ ਕਿ ਉਹਨਾਂ ਨੇ ਮੰਦਰ ਬਣਾਉਣ ਦੀ ਰਾਜਨੀਤੀ ਕੀਤੀ ਹੈ ਅਤੇ ਉਹ ਅੱਜ ਵੀ ਕਰ ਰਹੇ ਰੰਜੀਤਾ ਮਹਿਤਾ ਤੁਹਾਡੇ ਅਤੇ ਭਾਰਤੀ ਜਨਤਾ ਪਾਰਟੀ 'ਚ ਕੋਈ ਫਰਕ ਹੈਗਾ ਤਾਂ ਮੈਨੂੰ ਸਮਝਾ ਦਿਉ ਜੇ ਨਹੀਂ ਫਰਕ ਹੈਗਾ ਤਾਂ ਸਵਾਲ ਛੱਡ ਦਿਉ
देखो केपी जी, जमीन और आसमान दे जो फर्क हुंदे है, वह भाजपा ते कांग्रेस दे फर्क है। असी लोकां दी हत्यावां करके, लोकां दे विच दंगे भड़का के, लोकां नूं हिंदू मुसलमान ते नाम ते लड़वा के इस देश दा माहौल नहीं खराब करदे। कांग्रेस पार्टी 36 बरादरियां दी पार्टी है, सारी कौमां नूं इकट्ठा करके। अजे पिछे जे चोणां होईआं, चोणां दे विच प्रचार किहो जिहा हो रिहा सी, तुसीं सुणी होईआं उहदे उहदी वायरल वीडियो। मैं नाम नहीं लैणा चाहुंदा, मैं तुहानूं पता सारी दे दिंदा हां कि इन्नी नफरत है इहनां दे दिलां दे विच मुसलमाना भाईआं वास्ते कि उहनां नूं इह टिकट ते खड़े देना तक पसंद नहीं करते। सिर्फ सियासत करते हैं। राजस्थान दे विच भी टिकट एक दिती जिते सचिन पायलट साहब खुद खड़े हुए सी, क्योंकि आपां सिर्फ वोटां दी राजनीति करते हैं और मुसलमानां नूं सिर्फ वोट वास्ते यूज करते हैं। तुसीं गल दा मैनूं जवाब दवो, अशोक मुल्क साडा सैकुलर है, विश्व हिंदू परिषद अशोक सिंधल और जिन्हें बजरंग दल जिन्हें भी दल बना रखे ने, इन्हां ने अरबो खरबो रुपया जो है शिला के नाम से इकट्ठा किया। आज तक 26 साल हो गए, क्या कोई ऑडिट कराया गया? क्या उस पैसे का कोई हिसाब दिया गया? क्या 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 जो कुर्बानी जनाब कुर्बानियां की गल करते हो, मेरा अपना आदमी छेवा बंदा सी चढ़ने वाला, पर असि लोगों की भावना आहत नहीं किया। अज थोड़े मुंडे ड्रामाबाजी करके अज लोगों को हिंदू मुसलमान लड़ाने रहे। ਤੁਹਾਡੀ ਅੱਜ ਵੀ ਉਹੀ ਲਾਈਨ ਹੈ ਜਿਹੜੀ ਪਹਿਲਾਂ ਸੀ ਜਾਂ ਦਰ ਬਦਲ ਲਿਆ ਤੇ ਲਾਈਨ ਚੇਂਜ 1984 ਚ ਦੋ ਸਿੱਟਾਂ ਤੇ ਰਹਿਣ ਵਾਲੇ ਇੱਕ ਮਿੰਟ ਪਲੀਜ਼ ਇਸ ਮੁੱਦੇ ਨੂੰ ਲੈ ਕੇ 1999 ਤੇ 85 ਤੇ ਪਹੁੰਚ ਗਏ। ਸ਼ਰਮ ਕਰੋ ਤੁਹਾਡੀ ਪਾਰਟੀ ਤੇ ਤੁਹਾਡੀ ਹਿੰਦੂਤਵ ਦੇ ਉੱਪਰ। ਇੱਕ ਮਿੰਟ ਵੀਰ ਪਰਦਾਸ਼, ਤੁਹਾਡੀ ਲਾਈਨ ਬਦਲ ਗਈ ਹੈ ਜਾਂ ਅੱਜ ਵੀ ਉਹੀ ਹੈ? ਭਾਰਤੀ ਜਨਤਾ ਪਾਰਟੀ ਦੀ ਲਾਈਨ ਹੈ ਬਿਲਕੁਲ ਦੋ ਰੁਖ ਤੇ ਬਣਾ ਲਿਆ। ਭਾਰਤੀ ਜਨਤਾ ਪਾਰਟੀ ਦੀ ਕੋਈ ਲਾਈਨ ਨਹੀਂ, ਸਾਡੀ ਹਿੰਦੂ ਲਾਈਨ ਹੈ, ਅਸੀਂ ਹਿੰਦੂ ਲਾਈਨ ਦੇ ਬੰਦੇ ਹਾਂ, ਅਸੀਂ ਇਸ ਮੁੱਦੇ ਦੇ ਵਿੱਚ ਅਗਰ ਜੁੜੇ ਸੀਗੇ। ਇਹ ਕਿਹੜੀ ਲਾਈਨ ਹੁੰਦੀ ਹੈ? ਮੈਂ ਦੱਸਦਾ ਇਹ ਸਾਡੀ ਹਿੰਦੂ ਲਾਈਨ ਇਹ ਹੈ ਵੀ ਜਿਹੜੇ ਹਿੰਦੂਆਂ ਦੇ ਅਤਿਆਚਾਰ ਹੋ ਰਹੇ ਆ, ਹਿੰਦੂਆਂ ਦੇ ਹੱਕ ਮਾਰੇ ਗਏ ਆ, ਉਹਨਾਂ ਦੀ ਆਵਾਜ਼ ਚੱਕਣੀ। ਮੇਰੇ ਸਵਾਲ ਨਾਲ ਹੀ ਚੱਲੋ ਭਾਰਦਵਾਜ ਸਾਹਿਬ, ਤੋ ਐਡੀ ਵੱਡੀ ਕੌਮ ਹੈ, ਹਜੇ ਵੀ ਤੁਹਾਡੇ ਤੁਸੀਂ ਕਹਿ ਰਹੇ ਤੁਹਾਡੇ ਤੇ ਅਤਿਆਚਾਰ ਹੋ ਰਹੇ ਆ। ਲੈ ਅਤਿਆਚਾਰ ਕਰਦਾ ਕੌਣ ਪਿਆ? ਸਾਡੇ ਤੇ ਮਜੋਰਟੀ ਵੀ ਕਰਦੀ ਹੈ ਔਰ ਸਰਕਾਰ ਵੀ ਕਰਦੀ, ਕਾਨੂੰਨ ਵੀ ਕਰਦਾ, ਸਾਰੇ ਕਰਦੇ ਪਏ ਸਾਡੇ ਤੇ। ਤੁਸੀਂ ਦੇਖ ਲਓ ਸੁਪਰੀਮ ਕੋਰਟ ਨੇ ਸਾਨੂੰ ਸੀਰੀਅਸਲੀ ਲਿੱਤਾ ਹੀ ਨਹੀਂ, ਮੋਦੀ ਸਰਕਾਰ ਵੀ ਕਰਦੀ ਹੈ, ਸਰਕਾਰ ਦਾ ਛੱਡੋ ਪਰੇ, ਕੇਂਦਰ ਸਰਕਾਰ ਕਰਦੀ ਹੈ, ਕੇਂਦਰ ਸਰਕਾਰ ਕਰਦੀ ਹੈ। ਅਸੀਂ ਉਸ ਸਰਕਾਰ ਨੂੰ ਦੁਤਕਾਰਦੇ ਹਾਂ, ਅਸੀਂ ਉਸ ਸਰਕਾਰ ਨੂੰ ਦੁਤਕਾਰਦੇ ਹਾਂ ਜਿਹੜੀ ਹੁੰਦੀ ਸਰਕਾਰ ਹੈ, ਜਿਹੜੀ ਹੁੰਦੀ ਸਰਕਾਰ ਹੈ 4.5 ਸਾਲ ਤੋਂ, ਉਹ ਤੁਹਾਡੇ ਤੇ ਅਤਿਆਚਾਰ ਕਰਦੀ ਹੈ? ਬਿਲਕੁਲ ਅਤਿਆਚਾਰ ਹੋ ਰਿਹਾ, ਬਿਲਕੁਲ ਅਤਿਆਚਾਰ ਹੋ ਰਿਹਾ। ਅਸੀਂ ਅਤਿਆਚਾਰ 2019 ਤੱਕ ਸਹਿ ਸਕਦੇ ਹਾਂ, ਜੇ 2019 ਤੋਂ ਪਹਿਲਾਂ ਸ਼੍ਰੀ ਰਾਮ ਜਨਮ ਭੂਮੀ ਦੇ ਉੱਤੇ ਭਵਿਆ ਮੰਦਿਰ ਨਿਰਮਾਣ ਨਹੀਂ ਕੀਤਾ, ਉਸ ਤੋਂ ਬਾਅਦ ਸਾਡਾ ਇਹਨਾਂ ਨਾਲ ਬਾਈਕਾਟ ਹੋ ਜਾਏਗਾ, ਅਸੀਂ ਵਿਰੋਧ ਕਰਾਂਗੇ। ਜੇ ਇਹਨਾਂ ਨੇ ਤੁਹਾਡੀ ਮੰਗ ਪੂਰੀ ਕਰਤੀ ਫਿਰ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਖੜੇ ਹੋ? ਜੈ ਜੈਕਾਰ ਕਰਾਂਗੇ, ਸਾਰਾ ਹਿੰਦੂ ਸਮਾਜ ਜੈ ਜੈਕਾਰ ਕਰੇਗਾ। ਗਵਿੰਦਰ ਮਿੱਤਲ, ਇਹ ਕਹਿ ਰਹੇ ਵੀ ਅਸੀਂ ਖਤਰੇ 'ਚ ਹੈਗੇ ਹਾਂ। ਦੇਖੋ ਕੇਪੀ ਸਿੰਘ, ਗੱਲ ਉਹੀ ਹੈ, ਮੈਂ ਪਹਿਲਾਂ ਵੀ ਗੱਲ ਕਹੀ ਆ, ਇਹ ਖਤਰਾ ਜਿਹੜਾ ਹੈਗਾ ਲੋਕਾਂ ਨੂੰ ਡਰ ਦਿਖਾਇਆ ਜਾਂਦਾ। ਹਿੰਦੁਸਤਾਨ ਦੀ ਜਨਤਾ, ਚਾਹੇ ਉਹ ਹਿੰਦੂ ਧਰਮ ਹੈ ਚਾਹੇ ਕੋਈ ਵੀ ਧਰਮ ਹੈ, ਇਹ ਸੈਕੂਲਰ ਸਟੇਟ ਹੈ, ਕਨਸਟੀਟਿਊਸ਼ਨ ਦੀ ਪ੍ਰੇਅਰ ਕਰਦੇ ਹਾਂ। ਮੈਂ ਵੈਸੇ ਨਾ ਹਿੰਦੂ ਮੁਸਲਮਾਨ ਵਾਲੀ ਸਿਆਸਤ 'ਚ ਪੈਂਦਾ ਨਹੀਂ ਹੁੰਦਾਗਾ, ਤੁਸੀਂ ਆਪਦੇ ਆਪ ਨੂੰ ਪਹਿਲੇ ਸੈਗਮੈਂਟ ਦੇ ਵਿੱਚ ਕਿਹਾ ਸੀ ਮੈਂ ਖੁਦ ਹਿੰਦੂ। ਹਾਂ, ਮੈਂ ਕਰ ਇਹਨਾਂ ਨੇ ਕਿਹਾ ਕਿ ਮੇਰੀ ਹਿੰਦੂ ਲਾਈਨ ਹੈ, ਇਹ ਕਹਿੰਦੇ ਵੀ ਹਿੰਦੂ ਨੂੰ ਖਤਰਾ ਹੈਗਾ, ਤੁਹਾਨੂੰ ਖਤਰਾ ਹੈ? ਬਿਲਕੁਲ ਕੋਈ ਖਤਰਾ ਨਹੀਂ, ਬਿਲਕੁਲ ਕੋਈ ਖਤਰਾ ਨਹੀਂ, ਨਾ ਹਿੰਦੂ ਨੂੰ, ਨਾ ਮੁਸਲਮਾਨ ਨੂੰ, ਨਾ ਸਿੱਖ ਨੂੰ। ਤੁਸੀਂ ਆਮ ਆਦਮੀ ਪਾਰਟੀ 'ਚ ਇਸ ਕਰਕੇ ਖਤਰਾ ਨਹੀਂ ਹੈ? ਨਹੀਂ, ਕਿਤੇ ਵੀ ਨਹੀਂ, ਮੈਂ ਆਮ ਨਾਗਰਿਕ ਹਾਂ, ਆਮ ਸਿਟੀਜ਼ਨ ਨੂੰ ਹਿੰਦੁਸਤਾਨ ਦੇ ਵਿੱਚ ਕੋਈ ਖਤਰਾ ਨਹੀਂ ਹੈ। ਇਹ ਜਿਹੜਾ ਇਹ ਖਤਰਾ ਪੈਦਾ ਕੀਤਾ ਜਾਂਦਾ, ਜਿਹੜੀਆਂ ਰਾਜ ਕਰਨ ਵਾਲੀਆਂ ਤਾਕਤਾਂ ਨੇ, ਜਿਹੜੀਆਂ ਧਰਮ ਦੇ ਆਧਾਰ ਤੇ ਮੁੱਦਾ ਬਣਾ ਕੇ ਕਸ਼ਮੀਰੀ ਪੰਡਤਾਂ ਦਾ ਗਿਆਨ ਹੈ। ਲੈਟ ਮੀ ਸਪੀਕ। ਦੇਖੋ, ਜਿਹੜੀ ਇਹ ਭੜਕਾਊ ਬਿਆਨਬਾਜ਼ੀ ਕਿਉਂ ਚੱਲ ਰਹੀ ਹੈ, ਇਹਦੇ ਪਿੱਛੇ ਕੀ ਕਾਰਨ? ਇਹ ਸਾਡਾ ਸਿਸਟਮ ਫੇਲਰ ਆ। ਅਗਰ ਅੱਜ 1984 ਦੇ ਜਿਹੜੇ ਦੰਗਾਕਾਰ ਸੀਗੇ ਉਹਨਾਂ ਨੂੰ ਸਜ਼ਾ ਮਿਲੀ ਹੁੰਦੀ, ਨਾ ਤਾਂ 1992 ਦਾ ਕਾਂਡ ਵਾਪਰਦਾ, ਜਦ ਤੱਕ ਕਤਲੇਆਮ ਕਰਿਆ ਨਾ ਸੀ ਕਰ ਲੋ। ਹਾਂ, ਕਸ਼ਮ ਖੁਸ਼ੀ, ਜਿਹੜੇ ਉਹ ਨਾ, ਜੇ ਉਹਨਾਂ ਨੂੰ ਸਜ਼ਾ ਮਿਲੀ ਹੁੰਦੀ, ਨਾ ਤਾਂ 1992 ਦਾ ਕਾਂਡ ਵਾਪਰਦਾ, ਨਾ 2002 ਦੇ ਦੰਗੇ ਹੁੰਦੇ। ਇਹ ਸਾਡਾ ਸਿਸਟਮ ਦਾ ਫੇਲਰ ਆ, ਸਾਡੀ ਨਿਆਂਪਾਲਕ ਦਾ ਫੇਲਰ ਆ, ਸਾਡੀ ਸਰਕਾਰਾਂ ਦਾ ਫੇਲਰ ਆ। ਤੁਹਾਡੀ ਪਾਰਟੀ 'ਚੋਂ ਆਵਾਜ਼ ਉੱਠਦੀ ਪਈ ਹੈ ਕਿ 1992 ਵਾਲਾ ਇਹ ਮਾਹੌਲ ਤਿਆਰ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਆ, ਜਿਹੜੇ ਮੋਡਰੇਟ ਹਿੰਦੂ ਆ, ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਹੈ, ਉਹ ਅੰਦਰ ਖਾਤੇ ਤੁਹਾਡਾ ਵਿਰੋਧ ਕਰਨ ਲੱਗ ਪਏ ਆ? ਬਿਲਕੁਲ ਨਹੀਂ। ਆਪ ਜੀ ਦੇ ਦੇਖਿਆ, ਹੁਣ ਮੇਰੇ ਕਾਂਗਰਸੀ ਪ੍ਰਵਕਤਾ ਬੋਲ ਰਹੇ ਹੂੰ, ਹੁਣ ਹੱਤਿਆ ਦੀ ਗੱਲ ਕਰ ਰਹੇ, 1984 ਦਾ ਨਸਲ ਕੁਸ਼ੀ ਕਿਹਨੇ ਕੀਤੀ? ਇਹ ਗੱਲ ਕਰਦੇ ਸਾਡੀ ਸਰਕਾਰ, ਇੱਕ ਮਿੰਟ ਬੋਲਣ ਦੀ ਪਾਵਰ ਹੀ ਨਹੀਂ ਹੈ। ਉਸ ਮੁੱਦੇ ਦੇ ਵਿੱਚ ਆਰਐਸਐਸ ਦੇ ਵੀ ਜ਼ਿਕਰ ਹੈਗਾ, ਉਸ ਨੂੰ ਫਿਰ ਕੱਟਾ ਹੋ ਜਾਊਗਾ। ਬੋਲਣ ਦਾ ਕੋਈ ਹੱਕ ਨਹੀਂ। ਤੁਸੀਂ ਅੱਜ ਦੋ ਮਿੰਟ ਪਲੀਜ਼
ਰਣਜੀਤਾ ਮਹਿਤਾ, ਤੁਸੀਂ ਸਾਰੇ ਹੁਣ ਤੁਹਾਨੂੰ ਵੀ ਚਿੰਤਾ ਹੈਗੀ ਆ ਕਿ ਵੋਟਾਂ ਜਿਹੜੀਆਂ ਮਿਲਣੀਆਂ ਹੈਗੀਆਂ ਤੋਂ ਸੈਕੂਲਰ ਕਹਿ ਕੇ ਨਹੀਂ ਮਿਲਣੀਆਂ ਕਿਆ, ਦੱਸਣਾ ਪੈਣਾ ਕਿ ਕਿਵੇਂ ਮਿਲਣੀਆਂ ਹੈਗੀਆਂ। ਰਣਜੀਤਾ ਮਹਿਤਾ, ਤੁਹਾਡੀ ਮਜਬੂਰੀ ਹੈ, ਜੋ ਚੀਜ਼ ਤੁਹਾਨੂੰ ਇਹ ਪਰੋਸ ਰਹੇ ਹੈਗੇ, ਤੁਸੀਂ ਤਾਂ ਉਸ ਲਾਈਨ ਦੇ ਪਿੱਛੇ ਪਿੱਛੇ ਤੁਰ ਰਹੇ ਹੋ। ਜੇ ਮੰਦਰ ਜਾ ਰਹੇ ਤੁਸੀਂ ਮੰਦਰਾਂ ਜਾ ਰਹੇ ਹੋ, ਤੁਸੀਂ ਆਪਦੀ ਲਾਈਨ ਡਰਾ ਕਰੋ ਨਾ। ਮੈਨੂੰ ਇੱਕ ਗੱਲ ਦਾ ਜਵਾਬ ਦਵੋ, ਅਗਰ ਮੰਦਰ ਚ ਰਾਹੁਲ ਗਾਂਧੀ ਜਾਂਦੇ ਨੇ ਤਾਂ ਬੀਜੇਪੀ ਵਾਲਿਆਂ ਦੇ ਮਿਰਚਾਂ ਕਿਉਂ ਲੜਦੀਆਂ ਨੇ? ਅਗਰ ਉੱਥੇ ਮੰਦਰ ਵਿੱਚ ਅਗਰ ਉਹਨਾਂ ਨੂੰ ਗੋਤਰ ਪੁੱਛਿਆ ਜਾਂਦਾ ਹੈ ਤਾਂ ਗੋਤਰ ਬ੍ਰਾਹਮਣ ਦੱਸਦੇ ਨੇ ਇਹਨਾਂ ਦੇ ਕਿਉਂ ਮਿਰਚਾਂ ਲੜਦੀਆਂ ਨੇ? ਗੋਤਰ ਜਵਾਬ ਦਿਓ, ਤੁਹਾਨੂੰ ਤਕਲੀਫ ਕਿਉਂ ਹੈ? ਮੰਦਰ ਜਾਣ ਤੋਂ ਲੱਗਾ ਸਾਡੇ ਨੂੰ ਤਕਲੀਫ ਕਿਉਂ ਹੈ? ਉਹਨਾਂ ਮੰਦਰ ਵਿੱਚ ਜਾ ਕੇ ਸਨਵਾਰੀਆ ਸਾਹਿਬ, ਨਹੀਂ ਇਹ ਉਹ ਡਿਬੇਟ ਨਹੀਂ ਹੈਗੀ, ਪਾਕਿਸਤਾਨ ਦੀ ਡਬਲ ਡਿਬੇਟ ਨਹੀਂ ਹੈਗੀ। ਜਿਹੜੇ ਲੀਡਰਾਂ ਦੇ ਜ਼ਿਕਰ ਕਰਦੇ ਹੋ ਨਾ, ਜਿਹੜੇ ਲੀਡਰਾਂ ਦੇ ਜ਼ਿਕਰ ਕਰਦੇ ਹੋ, ਉਹਨਾਂ ਨੇ ਪਾਕਿਸਤਾਨ ਦੀ ਡਬਲ ਨਾਰੇ ਨਹੀਂ ਲਾਏ। ਅਸੀਂ ਅਸਲ ਵਿੱਚ ਜਵਾਬ ਜਾਣਦੇ ਹਾਂ, ਜਿਹੜੇ ਉਹ ਜਾਣਾ ਨਾ ਸਕਦੇ। ਇੱਕ ਮਿੰਟ ਅਸੀਂ ਸਵਾਲ ਇਹ ਪੁੱਛ ਰਹੇ ਹੈਗੇ ਨਾਲ ਕਿ ਸ਼ੌਰਿਆ ਦਿਵਸ ਤੇ ਕਾਲਾ ਦਿਨ ਕਦੋਂ ਤੱਕ ਮਨਾਉਂਦੇ ਰਹਾਂਗੇ? ਅਸੀਂ ਜਿਹੜੀ ਇਹੋ ਜਿਹੀ ਸਿਆਸਤ ਹੋ ਰਹੀ ਹੈ, ਜਿਹੜੀ ਦਿਖਾਵੇ ਵਾਲੀ ਸਿਆਸਤ ਹੈ, ਉਸ ਨੂੰ ਆਸਥਾ ਕਹਿ ਸਕਦੇ ਹਾਂ ਅਸੀਂ? ਆਸਥਾ ਹਰ ਬੰਦੇ ਦੀ ਹੋਣੀ ਚਾਹੀਦੀ ਹੈ, ਹੁੰਦੀ ਵੀ ਹੈ, ਔਰ ਉਸ ਆਸਥਾ ਦੇ ਮੁਤਾਬਕ ਹਰ ਵਿਅਕਤੀ ਨੂੰ ਆਪਣੀ ਆਸਥਾ ਰੱਖਣ ਦਾ ਪੂਰਾ ਅਧਿਕਾਰ ਹੈ। ਲੇਕਿਨ ਉਸ ਆਸਥਾ ਨੂੰ ਆਪਣੀ ਸਲੀਵ ਤੇ ਲੈ ਕੇ ਤੁਰਨਾ, ਉਹਨੂੰ ਦਿਖਾਵੇਬਾਜ਼ੀ ਕਰਨੀ ਜਿਹੜੇ ਹੈਗੇ ਆ, ਉਹ ਬਲਕਿ ਆਸਥਾ ਦੀ ਨਿਰਾਦਰੀ ਹੈ। ਆਸਥਾ ਜਿਹੜਾ ਹੈਗਾ ਇੱਕ ਡਾਇਰੈਕਟ ਰਿਲੇਸ਼ਨਸ਼ਿਪ ਹੈ, ਉਸ ਰਿਲੇਸ਼ਨਸ਼ਿਪ ਦੇ ਵਿੱਚ ਕੋਈ ਦਿਖਾਵੇਬਾਜ਼ੀ ਜਿਹੜੀ ਹੈਗੀ ਆ ਉਹ ਬਿਲਕੁਲ ਹੀ ਗਲਤ ਹੈ, ਬਿਲਕੁਲ ਫਜ਼ੂਲ ਹੈ। ਜਦ ਤੁਸੀਂ ਦਿਖਾਵੇਬਾਜ਼ੀ ਕਰਦੇ ਹੋ ਔਰ ਉਸ ਆਸਥਾ ਨੂੰ ਡਿਸਪਲੇ ਕਰਕੇ ਉਹਦਾ ਪੋਲੀਟੀਕਲ ਬੈਨੀਫਿਟ ਨੈਗੇਟਿਵ ਜਾਂ ਪੋਜ਼ਿਟਿਵ ਲੈਣ ਦੀ ਕੋਸ਼ਿਸ਼ ਕਰਦੇ ਹੋ ਤਾਂ ਉਹ ਆਸਥਾ ਦੀ ਨਿਰਾਦਰੀ ਹੈ। ਇਸ ਕਰਕੇ ਮੈਂ ਇਹ ਕਹਿਣਾ ਕਿ ਅਗਰ ਕਿਸੇ ਵੀ ਵਿਅਕਤੀ ਦੀ ਕੋਈ ਆਸਥਾ ਹੈਗੀ ਹੈ, ਕਿਸੇ ਚੀਜ਼ ਦੇ ਵਿੱਚ ਵੀ ਹੈ, ਉਸ ਚੀਜ਼ ਦੀ ਰਿਸਪੈਕਟ ਕਰਨਾ ਚਾਹੀਦੀ ਹੈ, ਔਰ ਹਰ ਇੱਕ ਵਿਅਕਤੀ ਨੂੰ ਪੂਰਾ ਅਧਿਕਾਰ ਹੈ ਆਪਣੀ ਆਸਥਾ ਰੱਖਣ ਦਾ। ਲੇਕਿਨ ਉਹ ਇੱਕ ਪਰਸਨਲ ਇਸ਼ੂ, ਪਰਸਨਲਾਈਜ਼। ਦੇਖੋ, ਜਿਸ ਵੇਲੇ ਆਪਾਂ ਨੇ ਆਪਣੇ ਇੱਕ ਕੰਸਟੀਟਿਊਸ਼ਨ ਨੂੰ ਐਕਸੈਪਟ ਕਰ ਲਿਆ, ਸਾਡੇ ਵਿੱਚ ਨਾ 1947 ਦੇ ਬਾਅਦ ਲੱਖਾਂ ਹੀ ਫਰਕ ਹੋਣਗੇ, ਰੀਜਨ ਦਾ, ਲੈਂਗੁਏਜ ਦਾ, ਕਾਸਟ ਦਾ, ਪਤਾ ਨਹੀਂ ਕੀ ਕੁਛ, ਲੇਕਿਨ ਅਸੀਂ ਘੱਟੋ ਘੱਟ ਇੱਕ ਕੰਸਟੀਟਿਊਸ਼ਨ ਵੀ ਦਾ ਪੀਪਲ ਆਫ ਇੰਡੀਆ ਕਹਿ ਕੇ ਜਾਂ ਸੰਵਿਧਾਨ ਨੂੰ ਐਕਸੈਪਟ ਕਰ ਲਿਆ, ਉਸ ਸੰਵਿਧਾਨ ਦੀ ਮਰਿਆਦਾ ਦੇ ਮੁਤਾਬਕ ਚੱਲਣਾ ਚਾਹੀਦਾ ਹੈ, ਔਰ ਉਹਦੇ ਮੁਤਾਬਕ ਹੀ ਆਪਣੇ ਆਪ ਨੂੰ ਕੰਡਕਟ ਕਰਨਾ ਚਾਹੀਦਾ। ਠੀਕ ਹੈ ਬਾਰ ਸਾਹਿਬ, ਇੱਕ ਸਵਾਲ ਨਾ ਸਾਰੇ ਲੋਕ ਪੁੱਛਦੇ ਹੈਗੇ, ਜਦੋਂ ਕੋਰਟ ਦੇ ਵਿੱਚ ਮਾਮਲਾ ਜਾਂਦਾ, ਕੋਰਟ ਕਹਿੰਦਾ ਵੀ ਆਸਥਾ ਦਾ ਮਾਮਲਾ, ਧਰਮ ਦਾ ਮਾਮਲਾ, ਅਸੀਂ ਇਸ ਵਿੱਚ ਨਹੀਂ ਪੈਣਾ ਹੈਗਾ, ਤੁਸੀਂ ਆਪਦੇ ਆਪ ਇਸ ਮਾਮਲੇ ਨੂੰ ਸੁਲਝਾਓ, ਲੋਕ ਇਹ ਜਾਣਨਾ ਚਾਹੁੰਦੇ ਆ ਕਿ ਕੋਰਟ ਕਿੱਥੋਂ ਤੱਕ ਜਾ ਸਕਦਾ, ਜਿਹੜੀ ਆਸਥਾ ਤੁਸੀਂ ਕਹਿ ਰਹੇ ਹੋ ਕਿ ਨਿੱਜੀ ਉਹਦਾ ਮਾਮਲਾ ਹੈਗਾ, ਉਸ ਵਿੱਚ ਕੋਰਟ ਕਿੰਨਾ ਇੰਟਰਵੀਨ ਕਰ ਸਕਦਾ? ਇਹ ਜੀ ਜਿਹੜੀ ਅਦਾਲਤਾਂ ਨੇ ਕੋਸ਼ਿਸ਼ ਕਰਦੀਆਂ ਨੇ ਕਿ ਕਿਉਂਕਿ ਇਹ ਜਿਹੜਾ ਆਸਥਾ ਦਾ ਮਸਲਾ, ਠੀਕ ਹੈ, ਵਿਸ਼ਵਾਸ ਦਾ ਮਸਲਾ ਮਜ਼ਹਬਾਂ ਦਾ, ਕਿ ਇਹ ਚੰਗਾ ਹੋਵੇ ਕਿ ਦੇ ਦੋਨੋਂ ਕਮਿਊਨਿਟੀਜ਼ ਜਿਹੜੀਆਂ ਵਾ ਆਪਣੀਆਂ ਬੈਠ ਕੇ ਗੱਲਬਾਤ ਕਰਕੇ ਇਹ ਮਸਲਾ ਆਪਸ ਵਿੱਚ ਬੈਠ ਕੇ ਜੇ ਹੱਲ ਕਰ ਜਾਣ, ਕਰ ਲੈਣ, ਤਾਂ ਇਸ ਤੋਂ ਵਧੀਆ ਕੋਈ ਨਹੀਂ। ਉਹਨਾਂ ਨੇ ਬੜੀ ਅੱਛੀ ਖੂਬਸੂਰਤ ਗੱਲ ਕਹੀ ਸੀ, ਮਹੰਤ ਸਤਿੰਦਰ ਦਾਸ ਨੇ, ਮੈਨੂੰ ਉਹਨਾਂ ਦਾ ਬੈਕਗ੍ਰਾਉਂਡ ਨਹੀਂ ਪਤਾ, ਪਰ ਅੱਜ ਜਿਹੜੀ ਉਹਨਾਂ ਨੇ ਬੜੀ ਖੂਬਸੂਰਤ ਗੱਲ ਕਹੀ ਕਿ ਸਾਨੂੰ ਸ਼ੌਰਿਆ ਦਿਵਸ ਤੇ ਕਾਲਾ ਦਿਵਸ ਕੋਈ ਨਹੀਂ ਮਨਾਉਣਾ ਚਾਹੀਦਾ, ਸਾਨੂੰ ਸਦਭਾਵਨਾ ਦਿਵਸ, ਸੰਭਾਵਨਾ ਦਿਵਸ ਮਨਾਉਣਾ ਚਾਹੀਦਾ। ਉਸ ਗੱਲ ਤੇ ਕੌਣ ਖੜੂਗਾ ਆ ਕੇ? ਦੇਖੋ ਜੀ, ਉਹ ਉਹਨਾਂ ਦੀ ਉਹਦਾ ਮਤਲਬ ਹੈ, ਉਹਦਾ ਮਤਲਬ ਕੀ ਹੈ? ਉਹਦੀ ਉਹਨਾਂ ਦੀ ਆਪਣੀ ਜਿਹੜੀ ਹੈ ਉਹ ਨਿੱਜੀ ਰਾਏ ਹੋਏਗੀ, ਉਹ ਕੀ ਕਹਿਣਾ ਚਾਹੁੰਦੇ ਨੇ, ਉਹ ਤਾਂ ਉਹਦੇ ਬਾਰੇ ਜਿਹੜਾ ਐਕਸਪਲੇਨ ਕਰ ਨਹੀਂ। ਸੰਭਾਵਨਾ ਦਿਵਸ ਦਾ ਮਤਲਬ ਕੀ ਹੈਗਾ? ਸੰਭਾਵਨਾ ਤੇ ਹੈ ਨਾ, ਮਾਮਲਾ ਕੋਰਟ ਵਿੱਚ ਹੈ, ਇੱਕ ਮਾਮਲਾ ਹੈ ਕਿ ਸਰਕਾਰ ਨੂੰ ਵਾਰ ਵਾਰ ਕਿਹਾ ਜਾ ਰਿਹਾ ਕਿ ਆਰਡੀਨੈਂਸ ਲਿਆਓ, ਇਹ ਸੰਭਾਵਨਾ ਦਿਵਸ ਕਿਹੜਾ? ਹੋ ਸਕਦਾ ਉਹਨਾਂ ਦੇ ਦੋਨੋਂ ਹੀ ਹੋਣ, ਦੋਨੋਂ ਹੀ ਹੋਣ ਕਿ ਇਸ ਵੇਲੇ ਗਵਰਨਮੈਂਟ ਜਿਹੜੀ ਆ ਉਹ ਮੋਦੀ ਸਰਕਾਰ ਦੀ ਗਵਰਨਮੈਂਟ ਹੈ, ਔਰ ਜਦੋਂ ਉਹਨਾਂ ਨੇ ਮੈਨੀਫੈਸਟੋ ਕੀਤਾ ਸੀ, ਕੰਪੇਨ ਕੀਤੀ ਸੀ, ਤਾਂ ਸਭ ਤੋਂ ਵੱਡਾ ਉਹਨਾਂ ਦਾ ਨਾਰਾ ਇਹ ਵੀ ਸੀ ਹੈ, ਜਿੱਥੇ ਹੋਰ ਵੱਡੇ ਪ੍ਰੋਮਿਸ ਕੀਤੇ ਸੀ, ਵਾਅਦੇ ਕੀਤੇ ਸੀ, ਇੱਕ ਇਹ ਵੀ ਸੀ, ਹਾਲਾਂਕਿ ਬਹੁਤ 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 ਘੱਟ ਜਗ੍ਹਾ ਦੇ ਵਿੱਚ ਬਹੁਤ ਸੀਮਤ ਲਿਖਿਆ ਸੀਗਾ, 2014 ਜਸਟ ਲਾਈਕ ਫੁੱਟ।
ਤੇ ਦੂਸਰਾ ਜਿਹੜਾ ਵਾ ਇਹ ਵੀ ਹੈ ਕਿ ਕੋਰਟ ਦੇ ਅੰਦਰ ਜਿਹੜਾ ਮਾਮਲਾ ਵਾ ਉਹ ਹੁਣ ਅਪਰੋਕਸੀਮੇਟਲੀ ਜਿਹੜਾ ਡਿਸਾਈਡ ਹੋਣ ਵਾਲਾ ਚਾਹੇ ਜਨਵਰੀ ਦੇ ਵਿੱਚ ਹੋ ਜਾਵੇ, ਜਿਹੜੀ ਤਰੀਕ ਫਿਕਸ ਹੈ ਚਾਹੇ ਮਹੀਨੇ ਬਾਅਦ ਹੋ ਜਾਵੇ, ਕਿਉਂਕਿ ਨੇੜੇ ਨੇੜੇ ਪਹੁੰਚਿਆ ਹੋਇਆ ਜੀ ਨੇ ਭਾਸ਼ਣ ਦੇ ਦੇਖੋ ਜੀ ਅਸੀਂ ਕੋਈ ਕੋਈ ਭਵਿੱਖਬਾਣੀ ਕਰਨਾ ਜਿਹੜਾ ਵਾ ਮੈਂ ਨਹੀਂ ਸਮਝਦਾ ਕਿ ਕੋਈ ਹੈ ਕੋਰਟ ਇਜ਼ ਸੀਜ਼ਡ ਆਫ ਦੀ ਮੈਟਰ ਤੇ ਇਸ ਕਰਕੇ ਮੈਂ ਸਮਝਦਾ ਕਿ ਅਦਾਲਤ ਨੇ ਸਰਵਉੱਚ ਅਦਾਲਤ ਨੇ ਵੀ ਥੱਲੇ ਵਾਲੀਆਂ ਹਾਈ ਕੋਰਟ ਨੇ ਵੀ ਇਹ ਕੋਸ਼ਿਸ਼ ਕੀਤੀ ਹੈ ਕਿ ਜੇ ਦੋਨੋਂ ਕਮਿਊਨਿਟੀਜ਼ ਬੈਠ ਕੇ ਇਹਦੇ ਤੇ ਕੋਈ ਸੈਟਲਮੈਂਟ ਕਰ ਲੈਂਦੇ ਆ, ਇਹਦੇ ਨਾਲ ਦੀ ਕੋਈ ਹੋਰ ਰੀਸ ਨਹੀਂ ਹੈ, ਠੀਕ ਹੈ, ਜੇ ਨਹੀਂ ਹੁੰਦੀ ਤਾਂ ਅਲਟੀਮੇਟ ਕੋਰਟ ਜਿਹੜੀ ਆ ਉਹ ਇਹਦੇ ਵਿੱਚ ਡਿਸਾਈਡ ਕਰੇਗੀ ਜੋ ਵੀ ਉਹਨਾਂ ਦੀ ਸਮਝ ਦੇ ਮੁਤਾਬਕ, ਠੀਕ ਹੈ। ਇੱਕ ਹੋਰ ਛੋਟਾ ਜਿਹਾ ਵਕਫਾ ਲੈਂਦੇ ਆ, ਵਕਫੇ ਤੋਂ ਵਾਪਸ ਆਵਾਂਗੇ। ਸੰਭਾਵਨਾ ਕਿਹੜੀ ਹੈਗੀ ਹੈ? ਸੰਭਾਵਨਾ ਇਹ ਹੈਗੀ ਆ ਕਿ 2019 ਦੀਆਂ ਚੋਣਾਂ ਇਸ ਮੁੱਦੇ ਤੇ ਜਿੱਤੀਆਂ ਜਾਣ, ਜਾਂ ਸੰਭਾਵਨਾ ਇਹ ਹੈਗੀ ਹੈ ਕਿ ਦੋਨੋਂ ਜਿਹੜੀਆਂ ਬਰਾਦਰੀਆਂ ਹੈਗੀਆਂ ਉਹਨਾਂ ਦਾ ਆਪਸ ਵਿੱਚ ਸਾਂਝ ਪਾਈ ਜਾਵੇ, ਲੜਾਈ ਨਾ ਕਰਾਈ ਜਾਵੇ, ਫੁੱਟ ਨਾ ਪਾਈ ਜਾਵੇ। ਇਹੋ ਜਿਹੀ ਸੰਭਾਵਨਾ ਦਾ ਕੋਈ ਰਾਹ ਹੈ ਜਾਂ ਰਾਜਨੀਤੀ ਹੈ ਜਿਹੜੀ ਉਹ ਇਸੇ ਤਰ੍ਹਾਂ ਲੜਦੀ ਰਹੇਗੀ ਅਤੇ ਤੁਹਾਨੂੰ ਲੜਾਉਂਦੀ ਰਹੇਗੀ ਅਤੇ ਮੁੱਦਾ ਤੁਹਾਡੇ ਅੱਗੇ ਰੱਖਿਆ ਜਾਵੇਗਾ? ਹੋਰ ਸਾਲ ਕਈ ਨਿਕਲ ਜਾਣ ਕੇ ਅਤੇ ਅਸੀਂ ਅੱਜ 26 ਸਾਲ ਦੀ ਗੱਲ ਕਰ ਰਹੇ ਹਾਂ, ਪਤਾ ਨਹੀਂ ਕਿੰਨੇ ਸਾਲ ਹੈ ਅਸੀਂ ਇਹੋ ਜਿਹੀ ਸਿਆਸਤ ਦੇ ਉੱਤੇ ਬਹਿਸ ਕਰਦੇ ਰਹਾਂਗੇ। ਜਿਵੇਂ ਵਾਰ ਵਾਰ ਇਸ ਪੈਨਲ ਦੇ ਮੈਂ ਜ਼ਿਕਰ ਕਰ ਰਿਹਾ ਕਿ ਕਿਹਾ ਜਾ ਰਿਹਾ ਕਿ ਟਾਈਮ ਬਹੁਤ ਖਰਾਬ ਕੀਤਾ, ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਟਾਈਮ ਨਾ ਖਰਾਬ ਕਰੀਏ, ਅਸੀਂ ਉਸ ਮੁੱਦੇ ਦੀ ਉਸ ਇਸ਼ੂ ਦੀ ਗੱਲ ਕਰਾਂਗੇ ਜਿਸ ਵਿੱਚੋਂ ਤੁਹਾਨੂੰ ਕੁਛ ਪਤਾ ਲੱਗੇ, ਲੜਾਈ ਨਾ ਹੋਵੇ। ਫਿਰ ਤੋਂ ਵਾਪਸ ਆ ਰਹੇ ਕਿ ਰਾਮ ਮੰਦਰ ਅਤੇ ਸਿਆਸਤ ਕਰਨ ਵਾਲਿਆਂ ਕਾਨੂੰਨ ਅਤੇ ਸੁਲਤਾਨ ਕਿੰਨਾ ਜ਼ਿਆਦਾ? ਵਿਜੇ ਭਾਰਦਵਾਜ, ਤੁਸੀਂ ਉਂਗਲ ਚੱਕ ਰਹੇ ਸੀਗੇ, ਮੇਰੇ ਸਵਾਲ ਦਾ ਜਵਾਬ ਵੀ ਨਾਲ ਦੇ ਦਿਉ। ਤੁਹਾਨੂੰ ਸੁਪਰੀਮ ਕੋਰਟ 'ਤੇ ਯਕੀਨ ਹੈ, ਹੈ ਜਾਂ ਨਹੀਂ? ਸੁਪਰੀਮ ਕੋਰਟ ਤੇ ਯਕੀਨ ਹੈ, ਸੁਪਰੀਮ ਕੋਰਟ ਦੇ ਨਿਆਂਧੀਸ਼ਾਂ ਤੇ ਯਕੀਨ ਨਹੀਂ ਹੈ। ਠੀਕ, ਅੱਛਾ, ਪਹਿਲਾ ਸਵਾਲ। ਦੂਜਾ ਸਵਾਲ ਮੇਰਾ ਇਹ ਹੈ, ਆਰਡੀਨੈਂਸ ਲਿਆਉਣਾ ਚਾਹੀਦਾ ਕੇਂਦਰ ਸਰਕਾਰ ਨੂੰ? ਹਾਂਜੀ, ਆਰਡੀਨੈਂਸ ਲਿਆਉਣਾ ਚਾਹੀਦਾ ਕੇਂਦਰ? ਬਿਲਕੁਲ ਲੈ ਕੇ ਆਉਣਾ ਚਾਹੀਦਾ, ਤੁਰੰਤ ਲੈ ਕੇ ਆਉਣਾ ਚਾਹੀਦਾ। ਕੇਂਦਰ ਸਰਕਾਰ ਤੇ ਯਕੀਨ ਹੈਗਾ? ਹਾਂਜੀ, ਕੇਂਦਰ ਸਰਕਾਰ ਤੇ ਯਕੀਨ ਹੈਗਾ? ਕੇਂਦਰ ਸਰਕਾਰ ਤੇ ਯਕੀਨ ਹੁੰਦਾ ਤੇ ਸਾਨੂੰ ਇਹ ਜੀ ਹਾਰਡ ਸ਼ਬਦ ਨਾ ਇਸਤੇਮਾਲ ਕਰਨਾ। ਤੁਹਾਨੂੰ ਯਕੀਨ ਹੈ ਕਿੰਤੇ? ਸਾਨੂੰ ਯਕੀਨ, ਸੁਪਰੀਮ ਕੋਰਟ ਦੇ ਤੁਸੀਂ ਨਿਆਂਧੀਸ਼ਾਂ ਤੇ ਸਵਾਲ ਚੱਕਤੇ, ਸਾਨੂੰ ਆਪਣੇ ਪ੍ਰੈਸ਼ਰ ਤੇ ਯਕੀਨ ਹੈ ਕਿ ਹਿੰਦੂ ਸਮਾਜ ਇੰਨਾ ਵੱਡਾ ਪ੍ਰੈਸ਼ਰ ਪਾਏਗਾ ਇਹਨਾਂ ਤੇ ਕਿ ਇਹਨਾਂ ਨੂੰ ਆਰਡੀਨੈਂਸ ਲੈ ਕੇ ਆਉਣਾ ਪਏਗਾ? ਸਾਰਾ ਸਮਾਜ ਤੁਹਾਡੇ ਨਾਲ ਜੁੜਿਆ ਹੋਇਆ? ਬਿਲਕੁਲ ਸਮਾਜ ਜੁੜਿਆ, ਇਹ ਕਣ ਕਣ ਬੱਚਾ ਬੱਚਾ ਸ਼੍ਰੀ ਰਾਮ ਜਨਮ ਭੂਮੀ ਵਾਸਤੇ ਤਰਸਦਾ ਪਿਆ, ਚਾਹੇ ਦੇਸ਼ ਵਿੱਚ ਹੋਵੇ ਚਾਹੇ ਵਿਦੇਸ਼ਾਂ 'ਚ ਹਿੰਦੂ ਬੈਠਾ ਹੋਇਆ ਤਰਸਦਾ ਪਿਆ। ਠੀਕ ਹੈ, ਠੀਕ ਹੈ। ਰਣਜੀਤਾ ਮਹਿਤਾ ਜੀ, ਆਰਡੀਨੈਂਸ ਲਿਆਉਣਾ ਚਾਹੀਦਾ ਤੁਸੀਂ ਇਸੇ ਪੱਖ 'ਚੋਂ? ਬਿਲਕੁਲ, ਅਗਰ ਗਾਣੇ ਲਿਆਣਾ ਹੁੰਦਾ ਤੇ ਹੁਣ ਤੱਕ ਲਿਆ ਚੁੱਕੇ ਹੁੰਦੇ। ਨਹੀਂ ਰਣਜੀਤਾ ਮਹਿਤਾ, ਨਹੀਂ ਰਣਜੀਤਾ ਮਹਿਤਾ, ਨਹੀਂ ਨਹੀਂ, ਮੇਰਾ ਸਵਾਲ ਹੋਰ, ਨਹੀਂ ਰਣਜੀਤਾ ਮਹਿਤਾ, ਮੇਰਾ ਸਵਾਲ ਤੁਸੀਂ ਗੋਲ ਕਰ ਰਹੇ ਹੋ। ਨਹੀਂ ਰਣਜੀਤਾ ਮਹਿਤਾ, ਨਹੀਂ, ਇੱਕ ਮਿੰਟ ਰਣਜੀਤਾ ਮਹਿਤਾ, ਰਣਜੀਤਾ ਮਹਿਤਾ, ਮੇਰਾ ਸਵਾਲ ਬੜਾ ਸਿੱਧਾ ਹੁੰਦਾ, ਉਸ ਦਾ ਸਿੱਧਾ ਜਵਾਬ ਚਾਹੀਦਾ ਮੈਨੂੰ। ਜੇ ਨਹੀਂ ਦੇ, ਨਹੀਂ ਦੇ ਸਕਦੇ ਜਵਾਬ ਨਾ ਦਿਓ। ਰਣਜੀਤਾ ਮਹਿਤਾ, ਆਰਡੀਨੈਂਸ ਲਿਆਉਣਾ ਚਾਹੀਦਾ, 4 ਸਾਲ ਪਹਿਲਾਂ ਆ ਚੁੱਕਿਆ। ਨਹੀਂ ਨਹੀਂ, ਆਰਡੀਨੈਂਸ ਲਿਆਉਣਾ ਚਾਹੀਦਾ। ਬਿਲਕੁਲ, ਮੋਦੀ ਜਿਹੜੇ ਤੁਸੀਂ ਸਪੋਰਟ ਕਰੋਗੇ ਆਰਡੀਨੈਂਸ? ਬਿਲਕੁਲ ਕਰਾਂਗੇ। ਆਰਡੀਨੈਂਸ ਸਪੋਰਟ ਕਰੋਗੇ? ਬਿਲਕੁਲ ਕਰਾਂਗੇ ਜਨਾਬ, ਮੋਦੀ ਜੀ ਨੇ ਲਿਆਉਣਾ ਨਾ 4.5 ਸਾਲ ਪਹਿਲਾਂ ਲਿਆਂਦੇ, ਉਹ ਸਿਰਫ ਵੋਟਾਂ ਲੈਣ ਵਾਸਤੇ ਆਰਡੀਨੈਂਸ ਲਿਆਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਫਿਰ 4 ਸਾਲ ਦਬਾਉਂਦੇ ਨੇ। ਇਹ ਸਿਰਫ ਵਿਰੋਧ ਨਹੀਂ ਕਰੋਗੇ ਪਾਰਲੀਮੈਂਟ 'ਚ? ਅਸੀਂ ਤਾਂ ਵਿਰੋਧ, ਆਰਡੀਨੈਂਸ ਹੁੰਦਾ ਵਿਰੋਧ ਨਹੀਂ ਕਰੋਗੇ? ਵਿਰੋਧ ਕਿਉਂ ਕਰਾਂਗੇ ਜਨਾਬ? ਇਹ ਕਹਿੰਦੇ ਨੇ ਇਹਨਾਂ ਦਾ ਵੀ ਨਿੱਜੀ ਵਿਚਾਰ ਹੈ, ਜੇ ਤੁਸੀਂ ਕਰੇ ਆਰਡੀਨੈਂਸ ਵਾਸਤੇ ਅਸੀਂ ਮਦਦ ਕਰਾਂਗੇ। ਕਿਉਂ ਵਿਰੋਧ ਕਰਾਂਗੇ? ਤੁਹਾਡੇ ਕਿਤੇ ਨਿੱਜੀ ਵਿਚਾਰ ਨਾ ਬਣਨ, ਪਾਰਟੀ ਹੈ ਕਹਿੰਦੇ ਨੇ। ਦਿਖਾਣਾ ਆਪਣਾ ਜਿਹੜਾ 5.6 ਇੰਚ ਦਾ ਰਹਿ ਚੁੱਕਿਆ। ਹੁਣੇ ਤੁਸੀਂ ਸਾਰੇ ਕਹਿ ਰਹੇ ਸੀ ਸੈਕੂਲਰ ਹੈ, ਹੁਣੇ ਤੁਸੀਂ ਸਾਰੇ ਕਹਿ ਰਹੇ ਸੀ ਸੈਕੂਲਰ ਹੈ, ਹੁਣੇ ਤੁਸੀਂ ਕਿਹਾ ਸੀ ਹਿੰਦੂ ਹੈ। ਮੈਂ ਤਾਂ ਇਹੀ ਸਵਾਲ ਕਰ ਰਿਹਾ, ਮੈਂ ਇਹੀ ਸਵਾਲ ਕਰ ਰਿਹਾ, ਮੈਂ ਅਸੀਂ ਮੰਦਿਰ ਬਣਾਉਣਾ ਚਾਹੁੰਦੇ ਆ ਪਰ ਲੋਕਾਂ ਦੀ ਲਾਸ਼ਾਂ ਦੇ ਉੱਪਰ ਨਹੀਂ, ਜੋ ਮੋਦੀ ਜੀ ਦੀ ਮਨਸ਼ਾ ਹੈ। ਇਹ ਆਡੀਅੰਸ ਆ ਜੂਗਾ, ਫਿਰ ਲਾਸ਼ਾਂ ਨਹੀਂ ਵਿਚਣਗੀਆਂ, ਅਸੀਂ ਉਹ ਮਨਸ਼ਾ ਨਹੀਂ ਪੂਰੀ ਕਰਾਂਗੇ। ਜੀ ਤਾਂ ਮੈਂ ਤਾਂ ਆਡੀਅੰਸ ਆਉਂਦਾ, ਉੱਥੇ ਆਡੀਅੰਸ ਦਾ ਕਾਸ ਹੁੰਦਾ, ਕਾਨੂੰਨ ਬਣੇਗਾ, ਕਾਨੂੰਨ ਦਾ ਠੱਪਾ ਲੱਗੇਗਾ, ਕਾਨੂੰਨ ਸਭ ਨੂੰ ਸਵਰ ਪੀਏ, ਚਾਹੇ ਸੁਪਰੀਮ ਕੋਰਟ ਵੱਲੋਂ ਆਵੇ ਚਾਹੇ ਉੱਥੇ, ਫਿਰ ਵਿਰੋਧ ਨਹੀਂ ਹੋਗਾ, ਫਿਰ ਵਿਰੋਧ ਖਤਮ ਹੋ ਜਾਏਗਾ। ਗਵਿੰਦਰ ਮਹਿਤਾ, ਤੁਸੀਂ ਗਸਤਾ ਦਿਖਾਓ, ਆਮ ਆਦਮੀ ਪਾਰਟੀ, ਤੁਸੀਂ ਅੱਜ ਸਮਝਾਓ ਕਿ ਦਸੰਬਰ ਬਾਅਦ ਨਹੀਂ ਹੁੰਦਾ, ਆਮ ਆਦਮੀ ਪਾਰਟੀ ਤੁਸੀਂ ਸਿਰਫ ਚੁਣਾਵਾਂ ਦੀ ਵੇਟ ਕਰ ਰਹੇ ਹੋ ਕਿ ਚੁਣਾਵਾਂ ਆ ਗਏ ਫਿਰ ਅਸੀਂ ਆਰਡੀਨੈਂਸ ਲੈ ਕੇ ਆਵਾਂਗੇ। ਆਮ ਆਦਮੀ ਪਾਰਟੀ ਆਰਡੀਨੈਂਸ ਦੇ ਹੱਕ ਵਿੱਚ ਹੈ ਜਾਂ ਨਹੀਂ? ਬਿਲਕੁਲ ਨਹੀਂ, ਆਮ ਆਦਮੀ ਪਾਰਟੀ ਦਾ ਸਟੈਂਡ ਕਲੀਅਰ ਹੈ। ਅੱਜ ਕੱਲੇ ਪੰਜਾਬ ਦੇ ਵਿੱਚੋਂ ਹਰ ਸਾਲ 1 ਲੱਖ ਬੱਚਾ ਬਾਹਰ ਵਿਦੇਸ਼ਾਂ 'ਚ ਪੜ੍ਹਨ ਜਾਂਦਾ, ਪੂਰੇ ਹਿੰਦੁਸਤਾਨ 'ਚੋਂ ਕਿੰਨੇ ਬੱਚੇ ਤੇ ਕਿੰਨਾ ਸਾਡਾ ਧਨ ਜਿਹੜਾ ਬਾਹਰ ਜਾ ਰਿਹਾ, ਉਸ ਧਨ ਤੇ ਬੱਚਿਆਂ ਦੇ ਭਵਿੱਖ ਬਣਾਉਣ ਲਈ ਉੱਥੇ ਵਧੀਆ ਯੂਨੀਵਰਸਿਟੀ ਹੋਣੀ ਚਾਹੀਦੀ ਹੈ, ਵਧੀਆ ਐਜੂਕੇਸ਼ਨ ਹੱਬ ਹੋਣੀ ਚਾਹੀਦੀ ਹੈ, ਰਾਮਚੰਦਰ ਭਗਵਾਨ ਤੇ ਹਜ਼ਰਤ ਮੁਹੰਮਦ ਸਾਹਿਬ ਦੀਆਂ ਟੀਚਿੰਗ ਜਿਹੜੀਆਂ ਉੱਥੇ ਸਿਖਾਈਆਂ ਜਾਣੀਆਂ ਚਾਹੀਦੀਆਂ ਤਾਂ ਕਿ ਪੂਰੇ ਸੰਸਾਰ ਦੇ ਵਿੱਚ ਸਾਡਾ ਮੈਸੇਜ ਜਿਹੜਾ ਇੱਕ ਜਾਵੇ। ਗੁੰਦਰ ਮਿੱਤਲ ਜਿਹੜਾ ਸਵਾਲ ਚੁੱਕ ਰਿਹਾ ਕਿ ਉਸ ਜ਼ਮੀਨ ਤੇ ਯੂਨੀਵਰਸਿਟੀ ਬਣਾ ਦਿੱਤੀ ਜਾਣੀ ਚਾਹੀਦੀ, ਇਹ ਆਮ ਆਦਮੀ ਪਾਰਟੀ ਦਾ ਸਵਾਲ, ਦੋਨਾਂ ਚੀਜ਼ਾਂ ਬੜੀ ਬਰੀਫਲੀ ਗੱਲ ਕਰਦਾ। ਪਹਿਲੇ ਤਾਂ ਜਿਹੜਾ
ਤਾਂ ਉਹ ਕੰਟੈਂਪਟ ਆਫ ਕੋਰਟ ਹੈ। ਕੰਟੈਂਪਟ ਆਫ ਕੋਰਟ ਦੇ ਵਿੱਚ ਆਪਾਂ ਕੰਟੈਂਪਟ ਆਫ ਕੋਰਟ ਦੇ ਜਿਹੜਾ ਹੈਗਾ ਉਸ ਟੈਰੀਟਰੀ ਦੇ ਵਿੱਚ ਨਾ ਵਿਜ਼ਿਟ ਕਰੀਏ ਤਾਂ ਜ਼ਿਆਦਾ ਅੱਛਾ। ਆਡੀਐਂਸ ਦੀ ਗੱਲ ਕਹਿ ਕੇ ਆਡੀਐਂਸ ਦੀ ਗੱਲ ਕਹਿ ਕੇ ਇੱਕ ਕੰਟੈਂਪਟ ਆਫ ਕੋਰਟ ਹੈ ਲੇਕਿਨ ਅਗਰ ਤੁਸੀਂ ਪੂਰੀ ਸੁਪਰੀਮ ਕੋਰਟ ਦੀ ਜਿਹੜੀ ਜੁਰਿਸਡਿਕਸ਼ਨ ਹੈ ਉਹਨੂੰ ਇਹ ਚੈਲੰਜ ਕਰ ਰਹੇ ਹੋ ਉਹ ਕੰਟੈਂਪਟ ਆਫ ਕੋਰਟ ਹੈ। ਕਿਉਂਕਿ ਰਾਮ ਜਨਮ ਭੂਮੀ ਦਾ ਮਸਲਾ ਹੈ, ਸਮਾਜ ਨੂੰ ਪਤਾ ਲੱਗਣਾ ਚਾਹੀਦਾ ਆਪਾਂ ਕਿਉਂ ਬਹਿਸ ਕਰਦੇ ਪਏ ਹਾਂ। ਰਾਮ ਜਨਮ ਭੂਮੀ ਦਾ ਜਿਹੜਾ ਡਿਸਪਿਊਟਿਡ ਲੈਂਡ ਹੈ 2.44 ਏਕੜ ਲੈਂਡ ਦੀ ਡਿਸਪਿਊਟ ਹੈ। 68 ਏਕੜ ਜ਼ਮੀਨ ਜਿਹੜੀ ਸੀਗੀ ਉਹ ਗੌਰਮੈਂਟ ਨੇ ਅਕੁਆਇਰ ਕੀਤੀ, ਜਿਹੜੀ ਕਲਿਆਣ ਸਿੰਘ ਗੌਰਮੈਂਟ ਦੇ ਟਾਈਮ 'ਤੇ ਲੀਜ਼ 'ਤੇ ਦਿੱਤੀ ਸੀ, ਰਾਮ ਜਨਮ ਭੂਮੀ ਨਿਆਸ ਨੂੰ ਦਿੱਤੀ ਸੀਗੀ। ਅਸੀਂ ਕਹਿੰਦੇ ਹਾਂ ਵੀ ਉਹਦੇ ਉੱਤੇ ਓਰਡੀਨੈਂਸ ਲਿਆਤਾ ਜਾਏ, ਉਹ ਜਿਹੜਾ ਡਿਸਪਿਊਟਿਡ ਹੈ, ਜਿਹੜਾ ਕੋਰਟ ਦੇ ਵਿੱਚ ਕੇਸ ਹੈ, ਕੇਸ ਚੱਲਦਾ ਰਹੇ, ਇੱਧਰੋਂ ਸਾਡਾ ਮੰਦਿਰ ਨਿਰਮਾਣ ਸ਼ੁਰੂ ਹੋ ਜਾਵੇ, ਅਸੀਂ ਉਹਦੀ ਡਿਮਾਂਡ ਕਰਦੇ ਪਏ ਹਾਂ। ਅਸੀਂ ਡਿਸਪਿਊਟਿਡ ਦੇ ਵਾਸਤੇ ਕਾਨੂੰਨ ਬਦਲਣ ਦੀ ਗੱਲ ਹੀ ਕਰਦੇ ਪਏ। ਇਹ ਸਮਾਜ ਨੂੰ ਗੁੰਮਰਾਹ ਕਰ ਰਹੇ ਲੋਕ ਵੀ ਇਸ ਤਰੀਕੇ ਨਾਲ, ਇਹ ਨਹੀਂ ਬਣੇਗਾ, ਉਹ ਨਹੀਂ ਬਣੇਗਾ, ਬਣੇਗਾ 100% ਬਣੇਗਾ, ਬਣਾਉਣਾ ਪੈਣਾ। ਬੋਲੋ ਜੀ ਬਾਟ ਸਾਹਿਬ, ਲਾਸਟ ਪੁਆਇੰਟ। ਮੈਂ ਜਿਹੜਾ ਇਸ ਇਸ਼ੂ ਦੇ ਉੱਤੇ ਜਿਹੜਾ ਕਿਹਾ ਨਾ, ਮੈਂ ਸਮਝਦਾ ਹਾਂ ਕਿ ਐਜ਼ ਸੱਚ ਆਰਡੀਨੈਂਸ ਲਿਆਉਣ ਦੇ ਉੱਤੇ ਕੋਈ ਬੰਦਿਸ਼ ਨਹੀਂ ਹੈ, ਕੋਈ ਕਾਨੂੰਨੀ ਕੋਈ ਕਾਨੂੰਨੀ ਬੰਦਿਸ਼ ਨਹੀਂ ਹੈ ਕਿ ਤੁਸੀਂ ਨਹੀਂ ਲਿਆ ਸਕਦੇ। ਇੱਕ ਮਿੰਟ ਜੀ ਮੈਂ ਗੱਲ ਕਰਦਾ, ਮੈਨੂੰ ਕੰਪਲੀਟ ਕਰ ਲਓ। ਐਜ਼ ਸੱਚ ਕੋਈ ਬੰਦਿਸ਼ ਨਹੀਂ ਹੈ, ਪਰ ਜਦੋਂ ਅਸੀਂ ਇਸ ਨੂੰ ਇਸ ਨੁਕਤੇ ਨਾਲ ਵੇਖਦੇ ਹਾਂ ਕਿ ਜਿਸ ਇਸ਼ੂ ਦੇ ਉੱਤੇ ਤੁਸੀਂ ਆਰਡੀਨੈਂਸ ਲਿਆ ਰਹੇ ਹੋ, ਆਰਡੀਨੈਂਸ ਕਿਉਂ ਲਿਆਉਣਾ ਹੁੰਦਾ ਕਿ ਜਦੋਂ ਕੋਈ ਹੋਰ ਆਲਟਰਨੇਟਿਵ ਤੁਹਾਡੇ ਕੋਲ ਨਹੀਂ ਹੈ। ਬਹੁਤ ਹੀ ਐਮਰਜੈਂਸੀ ਵਾਲੀ ਸਿਚੁਏਸ਼ਨ ਹੈ, ਪਾਰਲੀਮੈਂਟ ਇਜ਼ ਨੋਟ ਗੋਇੰਗ ਟੂ ਮੀਟ, ਪਾਰਲੀਮੈਂਟ ਦਾ ਸਦਨ ਨਹੀਂ ਹੋ ਰਿਹਾ, ਕਿਉਂਕਿ ਯਾਦ ਰੱਖੋ ਆਰਡੀਨੈਂਸ 6 ਮੰਥ ਦੇ ਵਿੱਚ ਵਿੱਚ ਜਾਂ ਜਿਹੜਾ ਪਹਿਲਾ ਪਾਰਲੀਮੈਂਟ ਦਾ ਸੈਸ਼ਨ ਹੈ ਉਹਦੇ ਵਿੱਚ ਤੁਸੀਂ ਪਾਸ ਕਰਾਉਣਾ ਵਾ, ਉਹਦੇ ਵਿੱਚ ਪਾਸ ਕਰਾਉਣਾ ਵਾ। ਇਸ ਕਰਕੇ ਇਹੋ ਜਿਹੀ ਮੈਂ ਕੋਈ ਏਜੰਸੀ ਜਿਹੜੀ ਹੈ ਕੋਈ ਐਮਰਜੈਂਸੀ ਇਮੀਡੀਏਟ, ਕਿਉਂਕਿ 4.5 ਸਾਲ ਤੋਂ ਤਾਂ ਗੌਰਮੈਂਟ ਚੱਲ ਰਹੀ ਹੈ, ਕੁਛ ਜਿਹੜੇ ਸਟੈਪਸ ਨਹੀਂ ਲਿਆਉਂਦੇ। ਈਵਨ ਗੌਰਮੈਂਟ ਨੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਵੀ ਕੋਈ ਪਟੀਸ਼ਨ ਪਾ ਕੇ ਵੀ ਇਹ ਨਹੀਂ ਕਿਹਾ ਕਿ ਇਹਨੂੰ ਜਲਦੀ ਜਿਹੜੀ ਇਹਦੀ ਸੁਣਵਾਈ ਕਰ ਦਿਓ, ਇਹਦੇ ਉੱਤੇ ਇਹ ਜਿਹੜਾ ਮਸਲਾ ਵਾ ਇਹ ਸਾਡੇ ਸਾਹਮਣੇ ਆ। ਉਹਦੇ ਸਾਰਿਆਂ ਦੇ ਬਾਵਜੂਦ ਵੀ ਜੇ ਆਰਡੀਨੈਂਸ ਜਾਰੀ ਹੋ ਵੀ ਜਾਂਦਾ ਹੈ ਤਾਂ ਸੇਮ ਇਸ਼ੂ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ, ਜਿਹਦੀ ਸੁਣਵਾਈ ਕਿਸੇ ਸਮੇਂ ਵੀ ਹੋ ਸਕਦੀ ਆ। ਤਾਂ ਜਦੋਂ ਵੀ ਉਹ ਆਰਡੀਨੈਂਸ ਚੈਲੰਜ ਹੋ ਗਿਆ ਤੇ ਆਈ ਐਮ ਸ਼ੋਰ ਕਿ ਉਹ ਜਿਹੜਾ ਆਰਡੀਨੈਂਸ ਹੈ ਉਹ ਸਟੇ ਹੋ ਜਾਏਗਾ, ਸਟੇ ਹੋ ਜਾਏਗਾ ਤੇ ਅਲਟੀਮੇਟ ਨਹੀਂ, ਇਹਦਾ ਮਤਲਬ ਹੈ ਆਰਡੀਨੈਂਸ ਦਾ ਸਿਰਫ ਰੋਲਾ ਪਾਇਆ ਜਾ ਰਿਹਾ, ਇਹ ਇੱਕ ਇਸ਼ੂ ਬਣਾਇਆ ਜਾ ਰਿਹਾ। ਇਲੈਕਸ਼ਨਾਂ ਜਿਹੜੀਆਂ ਜੀ ਹੁਣ ਚੱਲ ਰਹੀਆਂ ਨੇ, ਆਉਣ ਵਾਲੀਆਂ ਨੇ, ਇਸ ਕਰਕੇ ਉਹ ਠੀਕ ਹੈ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ। ਮੈਂ ਤਾਂ ਜੀ ਲਿਆ ਸਕਦੀ ਉਹ ਉਹਨਾਂ ਨੇ ਕਿਹਾ ਲਿਆ ਸਕਦੀ, ਮੈਂ ਤਾਂ ਕਹਿ ਰਹੀ ਹਾਂ ਲਿਆ ਸਕਦੀ, ਸਾਡੇ 4 ਸਾਲ ਦੀ ਕਿਉਂ ਨਹੀਂ ਲੈ ਕੇ ਕੋਈ ਚੈਲੰਜ ਨਹੀਂ, ਪਰ ਸਾਰਾ ਸੁਚਾ ਜੀ ਬੈਠੇ ਹੋ ਗਏ, ਦੇਖੋ ਸੈਂਟਰ ਗਵਰਨਮੈਂਟ ਨੇ ਰਿਕੁਆਇਰ ਕੀਤੀ ਹੈ ਸਵਾਰੀ ਸਰਵੇ ਦੁਬਾਰਾ ਇਹ ਗੱਲ ਕਰਦੇ ਵੀ ਸੇ ਵੀ ਇੱਕ ਹੋਰ ਇਸ਼ੂ ਉਹ ਇਹ ਹੈਗਾ ਕਿ ਇੱਕ ਮਿੰਟ ਅੱਧੇ ਮਿੰਟ ਦੇ ਵਿੱਚ ਕਿ ਜਦੋਂ ਜਿਹੜੀ ਪਾਰਲੀਮੈਂਟ ਹੈ ਨਾ ਉਹਦੀ ਮਿਆਦ ਇਜ਼ ਗੋਇੰਗ ਟੂ ਫਿਨਿਸ਼, ਤਾਂ ਕੋਈ ਵੀ ਜਿਹੜਾ ਵੱਡਾ ਪਾਲਿਸੀ ਮੈਟਰ ਹੈ ਉਹ ਉਸ ਵੇਲੇ ਸਰਕਾਰ ਜਿਹੜੀ ਆ ਉਹ ਨਹੀਂ ਡਿਸਾਈਡ, ਇਹਦਾ ਮਤਲਬ ਉਹ ਤਿਆਰੇ ਜਦ ਕੋਡ ਆਫ ਕੰਡਕਟ ਲੱਗ ਜਾਏਗਾ, ਇਹਦਾ ਮਤਲਬ ਕੋਡ ਆਫ ਕੰਡਕਟ, ਇਹਦਾ ਮਤਲਬ ਇਸ ਕਰਕੇ ਵਿਰੋਧੀ ਪਾਰਟੀਆਂ ਇਹਨਾਂ ਤੇ ਸਵਾਲ ਚੁੱਕਦੀਆਂ ਵੀ ਆਡੀਅੰਸ ਨੂੰ ਲਿਆਓ ਹੁਣ ਜਿੱਲੇ ਆ ਸਕਦੇ ਹੋ, ਇਹ ਮਤਲਬ ਸਰ ਕੋਡ ਆਫ ਕੰਡਕਟ ਤੇ ਗੱਲ ਹੁੰਦਾ ਹੁੰਦਾ ਕਿ ਅੱਜ ਕੀ ਹੁੰਦਾ ਹੈ, ਸਰਵਾਰੀਆ ਸਾਹਿਬ ਇੱਕ ਚੀਜ਼ ਮੈਨੂੰ ਤੁਸੀਂ ਦੱਸੋ, ਇੱਕ ਤਾਂ ਤੁਹਾਡੇ 'ਤੇ ਵਾਰ ਵਾਰ ਇਲਜ਼ਾਮ ਲੱਗਦੇ ਕਿ ਹਿੰਦੂਤਵ ਦਾ ਏਜੰਡਾ ਤੁਸੀਂ ਫੈਲਾ ਰਹੇ ਹੋ, ਮੈਨੂੰ ਇਹਨਾਂ ਦੋਨਾਂ ਚੀਜ਼ਾਂ ਵਿੱਚ ਫਰਕ ਹੀ ਸਮਝਾ ਦਿਓ। ਉਹ ਇੱਕੋ ਕਹਿ ਰਿਹਾ ਕਿ ਹਿੰਦੂਆਂ ਦੇ ਮਾਮਲੇ 'ਤੇ ਸਰਕਾਰ ਸੀਰੀਅਸ ਨਹੀਂ ਹੈਗੀ, ਵਿਜੇ ਭਾਰਦਵਾਜ ਹਰੀ ਗੱਲ ਕਹਿ ਰਹੇ ਆ, ਤੁਹਾਡੇ ਤੋਂ ਹੁਣ ਥੋੜ੍ਹਾ ਜਿਹਾ ਵੱਖ ਚੱਲਦੇ ਪਏ ਹੈਗੇ ਇਸ ਗੱਲ 'ਤੇ। ਮੈਨੂੰ ਇੱਕ ਚੀਜ਼ ਸਮਝਾਓ ਤੁਸੀਂ ਕਿ ਹੁਣ ਤੁਸੀਂ ਇਸ ਮਸਲੇ 'ਤੇ ਕਰਨ ਕੀ ਜਾ ਰਹੇ ਹੋ, ਸਿਆਸਤ ਤੁਸੀਂ ਬਹੁਤ ਕਰ ਲਈ, ਵਿਵਾਦਤ ਬਿਆਨ ਵੀ ਦੇਤੇ, ਸਭ ਕੁਝ ਕਰਤਾ, ਤੁਸੀਂ ਇੱਕ ਆਪਦਾ ਵਿਜ਼ਨ ਦੱਸੋ ਨਾ, ਤੁਹਾਡਾ ਰੋਡ ਮੈਪ ਕੀ ਹੈਗਾ, ਤੁਸੀਂ ਗੱਲ ਕੀ ਕਰਨਾ ਚਾਹੁੰਦੇ ਹੋ ਕਿ ਤੁਸੀਂ ਸਿਰਫ ਮਾਮਲੇ ਨੂੰ ਉਲਝਾ ਕੇ ਵੋਟਾਂ ਵਟਾਉਣੀਆਂ ਚਾਹੁੰਦੇ ਹੋ? ਨਾ ਨਾ ਕੇਪੀ ਜੀ, ਇਹ ਮਾਮਲਾ ਉਲਝਾਉਣਾ, ਵੋਟ ਨੂੰ ਕਲੈਕਟ ਕਰਨਾ, ਇਹ ਕੋਈ ਸਾਡੀ ਪੋਲਿਸੀ ਨਹੀਂ ਹੈ। ਸਾਡਾ ਇਲੈਕਸ਼ਨ ਦਾ ਅੱਜ ਮੁੱਦਾ ਨਹੀਂ ਕਰਨਾ ਮੈਂ। ਹੁਣ ਆਰਡੀਨੈਂਸ ਦੀ ਗੱਲ ਹੈ, ਕਿਸੇ ਗਵਰਨਮੈਂਟ ਦਾ ਇਹ ਪੂਰਾ ਅਧਿਕਾਰ ਹੁੰਦਾ ਕਿ ਆਰਡੀਨੈਂਸ ਲਿਆ ਸਕਦੀ ਹੈ, ਬਟ ਉਹ ਆਰਡੀਨੈਂਸ ਸਕਰੂਟਨੀ ਹੈ, ਸੁਪਰੀਮ ਕੋਰਟ ਉਹਨੂੰ ਸਕਰੂਟਨੀ ਕਰੂਗੀ ਇਨ ਡਿਊ ਕੋਰਸ ਆਫ ਟਾਈਮ, ਇਫ ਬਟ ਮੈਂ, ਬਟ ਸਾਡਾ ਪਾਸਟ ਐਕਸਪੀਰੀਅੰਸ ਆਰਡੀਨੈਂਸ ਦਾ ਇੰਨਾ ਪੂਅਰ ਹੈ ਕਿ ਸਾਡੇ ਸਾਥੀ ਜਿਹੜੇ ਨਾ, ਉਹਨਾਂ ਨੇ ਰਾਜ ਸਭਾ ਵਿੱਚ ਜੋ ਉਹਨਾਂ ਦਾ ਕੀਤਾ, ਰਾਮ ਦਾ ਜੋ, ਰਾਮ ਭਗਵਾਨ ਦਾ ਜੋ ਮੁੱਦਾ ਹੈ ਉਹ ਬਾਸਲਾ ਪਹੁੰਚ ਜਾਂਦਾ ਹੈ, ਭਾਸ਼ਣਾਂ ਦੀ ਵੀ ਸੁਣਦੇ ਚਿਕਨੀ ਰੋਟੀ ਨਹੀਂ ਹੈ, ਚਿਕਨੀ ਰੋਟੀ ਪਕਾ ਲੋ ਸਾਰੇ ਮਜ਼ਬੂਰੀ ਸੀ ਤੁਹਾਡੀ, ਕਹਿਣ ਦਾ ਮਤਲਬ ਇੱਕ ਮਿੰਟ ਜੀ ਤੇ ਮੈਂ ਤਾਂ ਸਵਾਲ ਇਹ ਸੁਣ
जवाब दे दो 26 साल की गल कर रहे हैं किन्ने साल असि होर गल करांगे देखो मैं लगता है कि बड़ा एंडलैस मसला है क्योंकि यह जड़ा मसला बड़ी जल्दी हल होने वाला नहीं है ईवन अगर सुप्रीम कोर्ट का कोई आ भी जाता है अगर सुप्रीम कोर्ट का कोई फैसला आएगा वो फर्दर सियासत शुरू हो जानी है जिथे तक मसला सैटल हो सकता है लेकिन इस मुद्दे के उपर सियासत सैटल नहीं हो सकती ऑर्डिनेंस नाल देश दी यूनिटी नूं खतरा तो नहीं मैं कहा जी ऑर्डिनेंस मैं तुम दसदा भी ऑर्डिनेंस जिहड़ा हैगा वो आ ही नहीं सकदा नहीं जी आ जावे मैं कहा जी आ जावे अगले साल विच आ जावे ऑर्डिनेंस नूं खतरा तो नहीं है कि है ऑर्डिनेंस अगर आएगा कांग्रेस नूं खतरा सुनो अगर ऑर्डिनेंस आउंदा है नंबर 1 वो ऑर्डिनेंस जिहड़ा हैगा गवर्नमेंट लियाउण तो 200 बार सोचेगी क्योंकि वो इन द आईज ऑफ लॉ किते खड़ने ही नहीं इस करके बड़ी फ्यूटाइल एक्सरसाइज है ऐसी वो मसला सेटल नहीं करना है जे सेटल हो गया तो साडे को मसला रह केड़ा जाना फिर वोटा मिल गए ये भी तो है ना वोटा मिल केड़ा रह जाना फिर चलो चलो बीजेपी कृष्ण पे ना राम पे वोट मांगे काम पे चलो बहुत धन्यवाद गोविंद मित्र शुक्र रहने मुंह चो कृष्ण मार के थोड़ा बहुत धन्यवाद सोनारी साहब थोड़ा बहुत अजीता मेहता थोड़ा बहुत धन्यवाद मोहम्मद खाली थोड़ा बहुत धन्यवाद ते बाट साहब थोड़ा बहुत धन्यवाद मंदिर सिर्फ मुद्दा क्यों असी इस ते चर्चा की हैगी असी कोशिश की है कि तुहानू जिहड़े इहदे विच लुके हुए पहलू आ उहनां दी समझ जरूर आवे क्योंकि 6 दिसंबर 26 साल मैं फिर उही गल दोहरा रहा इस मंच ते गल की गई कि टाइम बड़ा बर्बाद किया हुण सानू नहीं पता किन्ने किन्ने बर्बाद किया पर सानू यह जरूर पता कि कई जिहड़े वड्डे वड्डे घराणियां ने इस ते अपना समां बर्बाद किया ते शायद उस समय दे नाल इस सियासत इहो जी कीती है कि तुहानू उलझा के रख दिता जिहड़ा विकास दा एजेंडा सीगा वो पिछे रह गया आस्था दा एजेंडा तुहाडे अगे रख दिता कि तुसीं वोटां दे चलो इहनां दी सोच नूं समझ लो नहीं तां तुसीं आस्था दे नाते वोटां पाउंदे रहोगे ते असीं सिक्ख्या दी गल नहीं करांगे बहुत धन्यवाद